कदे भी खुदा दे कोल डिमांड लेके ना खुदा नु कहो प्रभु जी मेनू जीवन चाहिए है। जेड़ा जेड़ा खुदा जीवन दे सकदा की ओ ताडी डिमांडा नहीं पूरियां कर सकदा, ओ सब कुछ कर सकदा है, लेकिन जे तुसी डिमांडा रखदे आ ते उदो असी की करदे आ अपने रास्ते खुद बंद कर दिंदे आ। ठीक है, एक बंदा बीमार आ उहने तां आना ही आ बीमारी वास्ते, ठीक है ना। हुण असी ये कहिए भी खुदा तू मेनू 10 करोड़ दी कोठी दे दे, मैं तां तैनू मन्नना। इस तरह नहीं आ, खुदा तुहानू कोठियां देणी आ। खुदा ने कहा मेरे राज की भाल कर, कहिंदा इह चीज़ां सब तेरे पिछे होणगीआं। खुदा ने समझ दित्ती आ, ते समझ किस तरह आवेगी, समझ तां ही आणी आ जे असी प्रार्थना करांगे। बिना प्रार्थना तो किसी नूं समझ नहीं आ सकदी। इस करके उहने कहा निरंतर दिन रात प्रार्थना करो। प्रार्थना करनी बहुत वड्डी गल है, इस करके साडे जीवन विच प्रार्थना होणी बहुत जरूरी आ। बिना प्रार्थना तो असी कुछ भी नहीं कर सकते, बिना प्रार्थना तो असी झुक नहीं सकते, साडे अंदर हलीमी नहीं आ सकती बिना प्रार्थना तो। प्रार्थना करनी बहुत जरूरी है। योना 14 दी 23 कढ़ांगे। हुण देखो लोग कहिंदे आ, लोग दावा करदे आ वी प्रभु मैं प्रार्थना तां करदा आ। ठीक आ, तुसीं प्रार्थना भी करदे हो। हुण देखो प्रार्थना तो अगला स्टैप आ गया। जे असीं कहिंदे आ वी प्रार्थना करो, खुदा दा वचन कहिंदा प्रार्थना करो, लोकां ने प्रार्थना भी करनी शुरू करती। लोकी 2.5-3 घंटे प्रार्थना भी कर रहे आ वी हाँ असीं बरकतां लैणी आ। जदों जी लोकी प्रार्थना कर रहे आ, तुसीं देख के वी कोई नहीं, ओह करदा मैं भी 3 घंटे करूंगा। ठीक आ, तुसीं जे प्रार्थना करदे, प्रभु दा वचन कहिंदा आ 14:23 विच योना विच यीशु ने उन्हां नूं उत्तर दिता, जे कोई मैनूं प्यार करदा है मेरे वचन दी पालना करेगा अते मेरा पिता उसनूं प्यार करेगा अते असी उसदे कोल आवांगे अते उसदे नाल वास करांगे। जिहड़ा मैनूं प्यार नहीं करदा कहिंदा मेरे वचनां दी पालना नहीं करदा, अते इह सब वचन जो तुसीं सुणदे हो मेरा नहीं सगो पिता दा है जिन मैनूं घल्लिया। हुण देखो लोकी दावा करदे आ वी यीशु मसीह नूं असीं प्यार करदे आ। ठीक आ, तुसीं प्यार करदे, तुसीं प्रार्थना भी करदे, की तुसीं हुक्मां ते चलदे हो? यीशु मसीह दे जिहड़े हुक्म आ, जे कोई मनुख ओहदे हुक्मां ते ना चले फिर समझ लो भी ओह प्रभु नूं प्यार नहीं करदा। इह की आ, तुहाडा दावा झूठा आ। जदों असीं देखदे आ कोई कुड़ी या मुंडा दावा करदे सी इक दूसरे नूं प्यार करदे आ, कई की करदे धोखा दे के चले जांदे, लेकिन कई की करदे आ मरन तक, ओह कहिंदे मरना भी तेरे नाल आ जीना भी तेरे नाल आ, इहनूं कहिंदे ने प्यार। ते यीशु मसीह दा प्यार इही आ। इह 2 महीने दा 6 साल दा नहीं होणा चाहीदा, ਇਹ ਜਦੋਂ ਤੁਸੀਂ ਪੈਦਾ ਹੋਏ ਆ, ਜਦੋਂ ਤੁਸੀਂ ਬਚਾਏ ਗਏ ਆ, ਚੁਣੇ ਗਏ ਆ, ਉਦੋਂ ਤੋਂ ਲੈ ਕੇ ਜਦੋਂ ਤੋਂ ਅਸੀਂ ਪਛਾਣ ਕਰ ਲਈ ਵੀ ਯਿਸੂ ਮਸੀਹ ਪਰਮੇਸ਼ਵਰ ਆ, ਸਾਨੂੰ ਪਤਾ ਲੱਗ ਗਿਆ, ਉਦੋਂ ਤੋਂ ਲੈ ਕੇ ਮਰਨ ਤੋੜੇ ਬਾਈਬਲ ਵਿੱਚ ਲਿਖਿਆ ਬਿਆਨ ਕੀਤਾ ਗਿਆ ਮਰਨ ਤੱਕ ਜਿਹੜਾ ਵਫ਼ਾਦਾਰ ਰਹੇਗਾ ਕਹਿੰਦਾ ਸੋਈ ਉਹ ਬਚਾਇਆ ਜਾਵੇਗਾ। ਜਿਹੜਾ ਬੰਦਾ ਵਫ਼ਾਦਾਰ ਹੀ ਨਹੀਂ ਰਿਹਾ, ਮਰਨ ਮੰਨ ਲਓ ਉਹਨੇ ਮਰਨਾ ਆ ਅੱਜ ਮਰਨਾ ਆ, ਤੇ ਉਸ ਤੋਂ ਪਹਿਲੇ ਉਹ ਵਫ਼ਾਦਾਰ ਨਹੀਂ ਰਿਹਾ, ਅਲੱਗ ਹੋ ਗਿਆ ਖੁਦਾ ਦੇ ਵਚਨ ਤੋਂ, ਤੇ ਕੀ ਉਹ ਬਚਾਇਆ ਨਹੀਂ ਜਾਵੇਗਾ? ਉਹਨੇ ਕਿਹਾ ਮਰਨ ਤੋੜੀ। ਮਰਨ ਦਾ ਮਤਲਬ ਆ ਜਦੋਂ ਤੱਕ ਤੇਰੇ ਅੰਦਰ ਸਾਹ ਪ੍ਰਾਣ ਆ ਤੂੰ ਮੇਰੀ ਭਗਤੀ ਕਰ, ਮੇਰੇ ਹੁਕਮਾਂ ਤੇ ਚੱਲ, ਕਹਿੰਦਾ ਤਾਂ ਤੂੰ ਬਚਾਇਆ ਜਾਵੇਂਗਾ। ਇਸ ਤਰ੍ਹਾਂ ਬਚਾਇਆ ਜਾਣਾ ਨਹੀਂ ਹੋਣਾ। ਲੋਕਾਂ ਨੇ ਕੀ ਮਜ਼ਾਕ ਸਮਝ ਲਿਆ ਮਸੀਹ ਜੀਵਨ ਨੂੰ, ਇਹ ਮਸੀਹ ਜੀਵਨ ਕੋਈ ਮਜ਼ਾਕ ਨਹੀਂ ਆ। ਮਸੀਹ ਜੀਵਨ ਕੀ ਆ? ਮਸੀਹ ਦਾ ਮਤਲਬ ਆ ਮੌਤ। ਜੇ ਤੁਸੀਂ ਮਸੀਹ ਦੇ ਵਿੱਚ ਆ ਕੇ ਸਮਝ ਲਓ ਫਿਰ ਤੁਹਾਨੂੰ ਮਰਨਾ ਪਵੇਗਾ। ਬਸਮਾ ਲੈਣਾ ਕੀ ਆ? ਜਦੋਂ ਕਿਹਾ ਗਿਆ ਬਾਈਬਲ ਵਿੱਚ ਆਪਣੇ ਆਪਣੇ ਗੁਨਾਹ ਪਾਪਾਂ ਦੀ ਮਾਫ਼ੀ ਲਈ ਬਸਮਾ ਲੈ, ਤਾਂ ਪਵਿੱਤਰ ਆਤਮਾ ਦਾ ਨਾਮ ਬਪਤਿਸਮੇ ਦਾ ਮਤਲਬ ਹੁੰਦਾ ਮਰਨਾ ਸੰਸਾਰ ਤੋਂ ਮਰਨਾ। ਲੋਕੀ ਕੀ ਕਰਦੇ ਆ? ਬਸਮਾ ਲੈਣ ਤੋਂ ਪਹਿਲਾਂ ਵੀ ਲੋਕਾਂ ਦੇ ਮਨ 'ਚ ਚਾਹ ਹੁੰਦੇ ਆ, ਇੱਛਾਵਾਂ ਹੁੰਦੀਆਂ ਆ, ਲੋਕੀ ਕਹਿੰਦੇ ਉਹ ਹੁਣ ਮੈਂ ਬਸਮਾ ਲੈ ਲੈਣਾ ਹੈ, ਫਿਰ ਤੁਸੀਂ ਬਸਮਾ ਲਓ ਹੀ ਨਾ। ਜੇ ਤੁਹਾਡੇ ਅੰਦਰ ਆਹ ਚੀਜ਼ ਆ, ਬਪਤਿਸਮੇ ਦਾ ਮਤਲਬ ਆ, ਬਪਤਿਸਮਾ ਕੀ ਆ? ਗੁਨਾਹ ਪਾਪਾਂ ਦੀ ਮਾਫ਼ੀ ਦੇ ਲਈ ਕੀਤਾ ਗਿਆ ਆ। ਅਤੇ ਜੇ ਤੁਸੀਂ ਮੰਨ ਲਓ ਤੁਸੀਂ ਚਿੱਕੜ ਦੇ ਵਿੱਚ ਸੀਗੇ ਕਿਸੇ ਸਮੇਂ ਵਿੱਚ, ਤੁਹਾਨੂੰ ਖੁਦਾ ਨੇ ਬਾਹਰ ਕੱਢ ਲਿਆ, ਹੁਣ ਸਾਨੂੰ ਕੀ ਚਾਹੀਦਾ ਆ? ਅਸੀਂ ਫਿਰ ਚਿੱਕੜ 'ਚ ਜਾਣਾ ਚਾਹੁੰਦੇ ਹਾਂ, ਫਿਰ ਗੰਦਗੀ ਵਿੱਚ ਜਾਣਾ ਚਾਹੁੰਦੇ, ਫਿਰ ਬਿਮਾਰੀਆਂ ਵਿੱਚ, ਫਿਰ ਉਹ ਦੁਸ਼ਟਾਤਮਿਕ ਗ੍ਰਸਤ ਸਿਸਟਮ ਵਿੱਚ ਜਾਣਾ ਚਾਹੁੰਦੇ? ਨਹੀਂ। ਕਦੇ ਵੀ ਕੋਈ ਬੰਦਾ ਜਦੋਂ ਉਹਨਾਂ ਨੂੰ ਆਤਵਾ ਕੇ ਕੋਈ ਡਾਕਟਰ ਕਿਸੇ ਬੰਦੇ ਵਿੱਚੋਂ ਕੈਂਸਰ ਦਾ ਫੋੜਾ ਕੱਢ ਦੇਵੇ ਤੇ ਉਹ ਬੰਦਾ ਕਦੇ ਨਹੀਂ ਕਹੂਗਾ ਵੀ ਮੇਰੇ ਅੰਦਰ ਦੁਬਾਰਾ ਪਾ ਦੇ। ਜਿਹੜਾ ਬੰਦਾ ਕਹਿੰਦਾ ਹੈ ਨਾ ਵੀ ਡਾਕਟਰ ਸਾਹਿਬ ਤੁਸੀਂ ਮੇਰਾ ਆਪਰੇਸ਼ਨ ਕਰਤਾ, ਕੈਂਸਰ ਦਾ ਫੋੜਾ ਫਿਰ ਮੇਰੇ ਅੰਦਰ ਪਾ ਦਿਓ, ਮੈਂ ਨਹੀਂ ਜੀਣਾ, ਉਹ ਕੀ ਆ? ਉਹ ਬੰਦਾ ਖੁਦ ਆਪਣੀ ਮੌਤ ਨੂੰ ਲੈਂਦਾ ਜਾ ਕੇ। ਲੇਕਿਨ ਅੱਜ ਕਈ ਮਸੀਹ ਲੋਕਾਂ ਦੇ ਜੀਵਨ ਇਸੇ ਤਰ੍ਹਾਂ ਆ, ਉਹ ਕੀ ਕਰਦੇ ਆ? ਆਪਣੇ ਕੈਂਸਰ ਦੇ ਫੋੜੇ ਨੂੰ, ਆਪਣੀ ਬਿਮਾਰੀਆਂ ਨੂੰ, ਪਰੇਸ਼ਾਨੀਆਂ ਨੂੰ ਫਿਰ ਆਪਣੇ ਉੱਪਰ ਲੈਂਦੇ। ਕਿਉਂ? ਖੁਦਾ ਦੇ ਵਚਨ ਤੋਂ ਪਿੱਛੇ ਹਟ ਜਾਂਦੇ। ਉਹ ਸੋਚਦੇ ਸਾਡੇ ਕੋਲ ਬਰਕਤ ਆ, ਪੈਸਾ ਆ, ਉਹ ਇਸ ਭੁਲੇਖੇ ਚੱਲਦੇ ਆ ਵੀ ਸਾਡੇ ਕੋਲ ਸਭ ਕੁਛ ਆ, ਕੋਈ ਗੱਲ ਨਹੀਂ, ਵਚਨ ਤੋਂ ਬਾਹਰ ਵੀ ਚੱਲਣਗੇ, ਕੋਈ ਗੱਲ ਨਹੀਂ, ਸਾਡਾ ਅੱਜ ਜਿਹੜਾ ਸਮਾਂ ਆਇਆ ਸਮਾਂ ਨਹੀਂ। ਜਦੋਂ ਤੁਹਾਡੇ ਕੋਲ ਸੱਚਾਈ ਪਹੁੰਚ ਗਈ, ਸਮਾਂ ਤੋਂ ਤੁਹਾਡਾ ਸਮਾਂ ਆ ਗਿਆ ਆ। ਸਮਾਂ ਵਾਰ ਵਾਰ ਨਹੀਂ ਮਿਲਦਾ ਕਦੇ ਵੀ ਕਿਸੇ ਮਨੁੱਖ ਨੂੰ। ਇਸ ਕਰਕੇ ਉਹਨੇ ਕਿਹਾ ਆ, ਕਹਿੰਦਾ ਜੇ ਤੁਸੀਂ ਮੇਰੇ ਹੁਕਮਾਂ ਤੇ ਚੱਲੋਗੇ, ਕਹਿੰਦਾ ਮੈਂ ਤੇ ਮੇਰਾ ਪਿਤਾ ਕਹਿੰਦਾ ਤੁਹਾਡੇ ਕੋਲ ਆਵਾਂਗੇ। ਪਿਤਾ ਕੀ ਆ? ਪ੍ਰਭੂ ਯਿਸੂ ਮਸੀਹ ਕਹਿ ਰਿਹਾ
भी पवित्र आत्मा तुहाडे को आवेगा, पवित्र आत्मा यीशु मसीह आ। ते जे कोई यीशु मसीह नहीं आ वह बंदा वैसे मौत में चले जाता है, क्योंकि जीवन कौन आ, जीवन एक ही आ जिदा नाम कौन की आ प्रभु यीशु मसीह। जे कोई जीवन नहीं आ वह बंदा कितना कह सकता भी मैं जी रहा है, संसार तो मरना है। वैसे मरण नहीं बाइबल बयान करती, बाइबल बयान करती है संसार तो मर जाओ। संसार तो मरण का मतलब होंगे भी संसार जिहड़ा मसीह बंदा है वह संसारी काम नहीं कर सकता। जे तुसी भी संसार वाले काम कर रहे हो फिर उन्होंने साढ़े विच फर्क की है, फिर साडा की फायदा प्रार्थना करन दा जे असीं जाणा ही नरक दे विच, जे असीं खड़ना ही जाके न्याय दे सिंघासन दे अगे, तां फिर फायदा की है साडा मसीह जीवन विच जीण दा। इस तो वधिया वह लोग साढ़े ते हसण भी देखिया वड्डा मसीह बणदा सी मेरे नाल ही खड़ा है, तो उस जीवन का की फायदा। जे जीवन जीना है तो पूरी तरह मसीह जीवन होना चाहिए है, जिद को मसीह जीवन नहीं आ वह बंदा अज भी खत्म आ कल भी खत्म आ, उन्होंने कोई माफ़ी नहीं आ। पवित्र आत्मा के खिलाफ कई कई गल की माफ़ी नहीं आ, ना इस युग में ना आने वाले युग में। जे खुदा का वचन लिखा गया तो आमीन आ, कोई माफ़ी नहीं आ। जो तो तुसी तौबा कर ली उस समय तुसी खुदा दे विच आ जाओ, कदे घमंड ना करो। खुदा घमंडियों को पसंद नहीं करता, खुदा किनू पसंद करता, खुदा उन्होंने लोगों को पसंद करता जेड़े हलीम आ। तो हलीम उ हो सकते हैं जेड़े दिन रात प्रार्थना में रेंदे आ, वो मसे में रेंदे आ। जिथे मर्जी जाओ चाहे तुहाडा रिश्तेदार मूर्ति कुछ हो, तुहाडा का वचन नहीं कोई शरीरक गल कर रहा, तुसी शरीरक गल ना सुनो, ठीक है सुनो जवाब वचन में दो, ताकि शैतान तुहाडे हावी ना हो। जिहड़ा शैतान हुंदा, शैतान भी पावरफुल आ, शैतान नूं पता आ भी इस बंदे नूं मैं कितना छकना। लेकिन जे तुहाडे अगे अगे पवित्र आत्मा होगा तो शैतान नूं पहले पवित्र आत्मा का टक्कर लैनी पवेगी, मनुख ना तो बाद टक्कर लूगा। इस करके हमेशा ही कहो पवित्र आत्मा मेरी अगवाई कर, जो पवित्र आत्मा अगवाई करता उदो तुसी अगे नहीं जाते, तुसी अगे नहीं जाते, उदो कौन अगे जाता है, पवित्र आत्मा अगे जाता। जो मिस्र लोग मिस्री लोग जो इजराइलियां पिछे भज रहे थे की होया सीगा, उन्होंने कौन आ गया सीगा, पिलर ऑफ फायर। पिलर ऑफ फायर ने उन्होंने रोक के रखिया, मिस्री लोगों भी हमला ना कर दें। जो समुद्र में बाहर निकल गए उदो पिलर ऑफ फायर हट गया, कहता हूँ जाओ। जो पानी में गए उदो की होया, सारे सारे मारे गए। इन्हों कहते हैं पवित्र आत्मा के काम, पिलर ऑफ फायर के काम। इदा का जीवन होना चाहिए एक मसीह बंदे का, मसीह बंदा हमेशा ही मसीह होना चाहिए। नबी ने कहा आ, या तो तुम मसीह हो या तुम बलियाम की सिक्ख्या तो, साढ़े को एको सिक्ख्या होनी चाहिए, या तो मसीह की सिक्ख्या हो संसार की सिक्ख्या। जो तुम कहो जी मैं दोनों पास चलना, दोनों पासे वाले फिर ना इधर जोगे रहने ना उधर, कहें भी एक जो परौना होंगे वो एक घर का ही परौना होना चाहिए। जो कहे मैं इधर रोटी खा लूंगा, उन्होंने कहे मैं इधर खा लूंगा, फिर भुखा रह जाएगा। इसे तरह मसीह जीवन आ, जे रोटी खानी आ तो वचन की रोटी खाओ, जे नहीं खानी फिर संसार की खाओ जाओ। संसार की रोटी की है वह भी मौत आ, वचन की रोटी की है यह भी मौत आ। लेकिन यह मौत जीवन दिंदी है, तो वह मौत की करती है, वह मौत खत्म कर देती है। लेकिन जी मौत आ यह जीवन दिंदी है, इस करके सानू वचन के सुनना चाहिए है, जिस तरह वचन बयान करता है। मत्ती 28 दी 19 कढ़ांगे, मत्ती 28 दी 19। हम देखो बाइबल की बयान कर रही है, इसलिए तुसी जाके सारियां कौमां नूं चेले बनाओ अते उन्हां नूं पिता अते पुत्र अते पवित्र आत्मा दे नाम विच बपतिस्मा देओ, अते उन्हां नूं सिखाओ भई उन्हां सारियां गल्लां दी पालना करन जिन्हां दा मैं तुहानूं हुक्म दित्ता है, अते वेखो मैं युगो युग तिकर कहिंदा मैं जिउंदा हाँ। मैं युगो युग तक की हाँ जिउंदा हाँ, खुदा दा वचन कह रहा है कहिंदा मैं जिउंदा हाँ युगो युग, कहना मैं जिउंदा हाँ। लेकिन जिउंदा कौन रह सकता, जिउंदा उ रह सकता है जिदे अंदर की है खुदा का वचन। जे साडे अंदर खुदा का वचन नहीं आ असी जिउंदे नहीं रह सकते। साडे कोल की आ, कुछ भी नहीं है साडे कोल। असी की आ झूठा दावा कर रहे हैं, किस चीज़ का झूठा दावा कर रहे हैं भी असी एक मसीह हाँ, असी मसीह नहीं आ। फिर असी कौन आ, असी अपने पिता शैतान तो आ। फिर जे ताडे अंदर वचन आ तां तुसी मसीह हो, जे ताडे अंदर वचन ही नहीं आ फिर तुसी मसीह नहीं हो सकते। फिर की आ, एक की आ बलियाम दी सिख्या आ। मसीह बंदा हमेशा मसीह हुंदा, जिथे मर्जी होवे ओ मसीह हमेशा मसीह रहिंदा आ। इस करके जो बाइबल बयान करदी है कि सारे जगत विच जाओ उन्हां नूं पिता अते पुत्र अते पवित्र आत्मा दे नाम च बसमा दो, ते एदा की मतलब। फिर पत्रस ने की कीता, उन्हें प्रभु यीशु मसीह दे नाम च बसमा दित्ता। क्यों? क्योंकि उहदे अंदर की आ गया, खुदा दा पवित्र आत्मा आ गया। जदों पवित्र आत्मा आंदा अपनी पछाण करांदा भी यीशु मसीह है कौन आ।
लेकिन लोगों के अंदर जब तक पवित्र आत्मा नहीं ताही तो लोग पछाणते नहीं हो कहते तीन परमेश्वर आ तीन परमेश्वर नहीं आ तीन प्यो नहीं होंगे तीन प्यो वाला हराम का होंगे प्यो एको ही आ जिदा नाम की है शांति का राजकुमार यीशु मसीह जो पतरस नु क्या गया सी ते पतरस ने फिर तो आज्ञाकारी करती जे पतरस ने आज्ञाकारी की तो फिर प्रभु ने वादा जिहड़ा कीता सी कहिंदा तुसी 12 संघासन ते मेरे नाल बैठोगे ते फिर वो 12 संघासन ते बैठ नहीं सकते हो लेकिन कदे भी वचन वचन नु रद्ददा नहीं आ जो क्या गया वो आमीन आ पवित्र आत्मा ने ही पतरस नु की कीता उन्हें क्या मैं तेरे उत्ते अपनी कलीसिया बनावांगा ते पवित्र आत्मा ने की कीता सीगा पतरस दे उपर अपनी पतरस दा मतलब हुंदा पत्थर उन्हें की किया पतरस के उपर पतरस नु की दिता गया अधिकार दिता गया किस चीज़ का अधिकार दिता गया उन्हें अधिकार दिता गया लोगों नु सुसमाचार सुनाण दा लोगों नु सच्चाई दसण दा लेकिन किदां दसी जदों तक उहदे अंदर पवित्र आत्मा नहीं सी ते उन्हें यीशु मसीह नु कहा कहिंदा पिता तेरे नाल इदां ना होवे जदों यीशु मसीह कह रहे सी मैनूं मार देणगे उदों किसी पवित्र आत्मा नहीं सी लेकिन जदों पवित्र आत्मा आया ते उसे पतरस ने जिन्हें इनकार किया सी तीन वारी उसे पतरस ने गवाहियां खड़ियां कीतियां वड्डी वड्डियां उदों की होया उन्हें वचन प्रचार किया कहिंदा अपने अपने गुनाह पापा की माफ़ी दे लई यीशु मसीह के नाम च बसमा लो लेकिन की होया 3000 लोगों ने तौबा की क्यों तौबा की जिहड़ा सच्चा वचन आ सच्चा वचन की करता हिरदे नूं छेददा आ लेकिन जिहड़ा वचन सच्चा नहीं आ हिरदे नूं छेददा नहीं आ अज इस वचन दे अगे जदों नबी ने प्रचार किया ते नबी दे प्रचार दे अगे दुनिया दे कोई सेवक लोग कोई पास्टर लोग टिक नहीं सके क्यों नहीं टिक सके क्योंकि पवित्र आत्मा दे अगे किसे नूं गल नहीं आती पवित्र आत्मा की आ पवित्र आत्मा एक सच्चाई का वचन आ सच्चाई अगे झूठ टिकिया नहीं रह सकता जिथे रोशनी आ उत्थे अंधेरे का अनेर का कोई काम नहीं आ जिथे रोशनी आऊगी उत्थे जीवन बदल जाऊगा लेकिन अज भी लोग चाहते हैं असीं अंधेरे च बैठे रहिए अज लोगों के जीवन देख लो जो लोगों को सच्चाई दसी जाती भी तीन परमेश्वर नहीं आ तीन परमेश्वर नहीं आ परमेश्वर एक ही हुंदा वह कहिंदे सानू तेरे तो ज्यादा पता क्योंकि वह लोग कि दीवे च रहने गिजे हुए आ उन्होंने की करना दीव्या दे विच ही रहना आ वह अजाले च नहीं रह सकते लेकिन जिदे कोल पवित्र आत्मा आंदा आ पवित्र आत्मा एक रोशनी है एक लाइट आ जिहड़ा भाई ब्रैनम दे सिर दे उत्ते सीगी की सीगी एक रोशनी सी एक लाइट सीगी ते लाइट ने की कीता नबी दी अगवाई कीती लेकिन अज लोग की करदे आ अपनी अगवाई नहीं करना चाहते वह कहें जो साड़ा पास्टर कहूगा जो साड़ी मिशन जत्थेबंदी कहूगी असी वह करना लेकिन बाइबल बयान करती जो मेरा वचन कहूगा तुसी वह करना मसीह बंदा उही आ जो वचन कहता आ वह काम करे लेकिन अज लोग की कहें जो साड़ा पास्टर कहूगा जो साड़ी मिशन कहूगी असी वह करना ताड़ी मिशन कहूगी खूह च छाल मार दो तुसी खूह च छाल मार दोगे इस तरह नहीं आ वचन हमेशा की करता वचन वचन के नाल मनुख नूं जोड़दा आ खुदा का वचन हमेशा की करता सुधार करता है जिदे कोल पवित्र आत्मा आंदा आ उस बंदे दा जीवन दा सुधार हुंदा लेकिन लोकी कहंदे ना अज पवित्र आत्मा पाई आ ओ लोकां नूं यही नहीं पता पाई हुंदी कि पाया हुंदा जे तुसी पाया आ पवित्र आत्मा तुहाडे जीवन दी बदल लग तुसी कहंदे प्रभु मेरे नाल सपने च गल कर गया ओ मेरे नाल सपने च गल कर गया मैनूं कहंदा जी इदां करना तो उदां करना सपने च गल कर गया तेरा जीवन दा सुधार नहीं कर गया इहदा मतलब सपने च तुहाडे नाल पिलर ऑफ फायर गल करके नहीं गया शैतान दा आत्मा तुहाडे नाल गल करके गया जे पिलर ऑफ फायर गल करके जांदा ते तुहाडा जीवन ना बदल जांदा मूसा नूं दर्शन दिता ते मूसा दा जीवन बदलिया किस तरह जीवन बदलिया उहनूं कहिंदा अपनी जुत्ती ला दे जुत्ती लाण दा मतलब हुंदा अपना पुराना जीवन खत्म कर लेकिन की होया मूसा ने आज्ञाकारी कीती मूसा ने इह नहीं कहा मैं अपनी टोपी ला दिंदा कोई गल नहीं मैं अपनी हथ दे विच कोई इहने पाया होणा या अपनी लाठी सिट दिंदा या कुछ कर दिंदा उह कहिंदा ठीक आ प्रभु जो तूं कहिंदा मैं उही काम करूंगा इहनूं कहिंदे आ मसीह जीवन मसीह जीवन का जो दावा करना तो फिर किस तरह असं मसीह जीवन का दावा कर सकते बिना पवित्र आत्मा की गवाही तो कोई भी मनुख मसीह जीवन का दावा नहीं कर सकता जिदे को पवित्र आत्मा ही नहीं आ वह मसीह है ही नहीं मैं उसको मसीह नहीं मानता वह कि अनुसार चल रहा शरीर के अनुसार चल रहा जिदा पतरस चलता शरीर के अनुसार कहता प्रभु तेरे इदा ना हो ते यीशु मसीह ने की किया शैतान मेरे तो पिछे हट किनू कहा जो शरीर हों बाइबल अनुसार शरीर ही शैतान शरीर की करना शरीर च कामना होंगी है शरीर कहता मेकअप कर लो बाल कटा लो टीवी देख लो फिल्मा देख लो लेकिन जिदे अंदर पवित्र आत्मा आ वह ना फिल्मा देखूगा ना टीवी देखूगा वह की करूगा दिन रात प्रार्थना च लगे रहूगा वह की करूगा वचन का सुसमाचार जे कोई भैन आ कोई भरा आ वह की करूगा जिथे भी जाओगे वह वचन की गल करोगे शरीर की गल नहीं करोगे लेकिन अज लोगों के जीवन की है संडे चर्च चले गए चर्च तो फिर अपने घरे आ गए अंदर दूत ते बाहर भूत इनू मसीह जीवन नहीं कहते मसीह जीवन का मतलब आ मौत का जीवन जो तुसी मसीह दे विच आ गए तुसी प्रभु यीशु मसीह दे नाम च बसमा लै लिया तो तुसी संसार तो मरे हुए हो जे तुसी संसार तो मरे हुए हो तो फिर तुसी फिर खड़े हुए ने अपना कफन चुके तुसी फिर कहने मैं बाहर दी दुनिया देखनी आ जे तुसी बाहर दी दुनिया देख रहे हो
ਤੇ ਜੇ ਇਹਦਾ ਮਤਲਬ ਕਿ ਤੁਸੀਂ ਮਰੇ ਹੋਏ ਨਹੀਂ ਫਿਰ ਤੁਹਾਡਾ ਦਾਵਾ ਝੂਠਾ ਆ। ਨਬੀ ਨੇ ਕਿਹਾ ਕਹਿੰਦਾ ਲੋਕ ਗੁਆਚੇ ਹੋਏ ਆ। ਜਦੋਂ ਨਬੀ ਜੰਗਲ ਵਿੱਚ ਗਿਆ ਉਹ ਗੁਆਚ ਗਿਆ ਸੀਗਾ ਤੇ ਉਹਨੇ ਪ੍ਰਾਰਥਨਾ ਕੀਤੀ ਕਹਿੰਦਾ ਪਵਿੱਤਰ ਆਤਮਾ ਮੈਨੂੰ ਬਾਹਰ ਕੱਢ। ਲੇਕਿਨ ਉਸ ਸਮੇਂ ਕੀ ਹੋਇਆ ਜਦੋਂ ਉਹਨੇ ਪ੍ਰਾਰਥਨਾ ਕੀਤੀ ਤੇ ਪਵਿੱਤਰ ਆਤਮਾ ਨੇ ਉਹਨੇ ਇੱਕ ਰੱਸੀ ਫੜਾਈ ਇੱਕ ਤਾਰ ਦੇ ਸਹਾਰੇ ਉਹ ਫੜ ਕੇ ਜੰਗਲ ਵਿੱਚੋਂ ਬਾਹਰ ਆ ਗਿਆ। ਅੱਜ ਵੀ ਇਸੇ ਤਰ੍ਹਾਂ ਲੋਕਾਂ ਕੋਲੋਂ ਤਾਰ ਨਹੀਂ ਆ, ਲੋਕੀ ਗੁਆਚੇ ਹੋਏ ਆ, ਲੋਕਾਂ ਦੇ ਕੋਲ ਪਵਿੱਤਰ ਆਤਮਾ ਦੀ ਗਵਾਹੀ ਨਹੀਂ ਆ। ਜਿਹਦੇ ਕੋਲ ਪਵਿੱਤਰ ਆਤਮਾ ਦੀ ਗਵਾਹੀ ਹੋਊਗੀ ਉਹ ਕਦੇ ਗੁਆਚ ਨਹੀਂ ਸਕਦਾ, ਉਹ ਬੰਦਾ ਕਦੇ ਵੀ ਬਚਨ ਤੋਂ ਭਟਕ ਨਹੀਂ ਸਕਦਾ। ਅੱਜ ਲੋਕਾਂ ਨੂੰ ਪਛਾਣ ਕਿਉਂ ਨਹੀਂ ਆ? ਲੋਕੀ ਕਹਿੰਦੇ ਤਿੰਨ ਆ, ਕਈ ਲੋਕੀ ਤਾਂ ਕਹਿੰਦੇ ਜੀ ਛੇ ਆ, ਕਈ ਪੰਜ ਕਹੀ ਜਾਂਦੇ ਨੇ, ਕਈ ਮਰੀਅਮ ਵੀ ਕਹਿੰਦੇ ਮਰੀਅਮ ਦੇ ਨਾਲ ਬੈਠੀ, ਬਾਈਬਲ ਤਾਂ ਬਿਆਨ ਕਰਦੀ ਕੋਈ ਸਿੰਘਾਸਨ ਲੱਗਾ, ਫਿਰ ਮਰੀਅਮ ਕਿੱਥੋਂ ਆ ਗਈ ਵਿੱਚ? ਠੀਕ ਆ, ਮਰੀਅਮ ਦਾ ਆਪਣਾ ਰੋਲ ਸੀਗਾ, ਉਹਨੇ ਆਪਣਾ ਰੋਲ ਨਿਭਾਇਆ। ਮਰੀਅਮ ਦੇ ਵਿੱਚ ਇਹਦਾ ਕੋਈ ਮਤਲਬ ਨਹੀਂ ਹੈਗਾ ਪਿਤਾ ਪੁੱਤਰ ਪਵਿੱਤਰ ਆਤਮਾ ਦੁਸ਼ਟਾਂਤ ਬੋਲਿਆ ਗਿਆ ਆ। ਦੁਸ਼ਟਾਂਤ ਨੂੰ ਕੌਣ ਬੰਦਾ ਸਮਝ ਸਕਦਾ? ਖੁਦ ਪਵਿੱਤਰ ਆਤਮਾ ਹੀ ਸਮਝਾ ਸਕਦਾ, ਮਨੁੱਖ ਨਹੀਂ ਸਮਝ ਸਕਦਾ ਵੀ ਪਿਤਾ ਕੌਣ। ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਪਿਤਾ ਕੀ ਆ, ਪਿਤਾ ਇਹ ਕੋਈ ਨਾਮ ਨਹੀਂ ਆ, ਪੁੱਤਰ ਕੋਈ ਨਾਮ ਨਹੀਂ ਆ, ਪਵਿੱਤਰ ਆਤਮਾ ਕੋਈ ਨਾਮ ਨਹੀਂ ਆ, ਇਹ ਨਾਮ ਨਹੀਂ ਆ। ਹੁਣ ਮੈਂ ਕਹੂੰਗਾ ਜੀ ਮੈਂ ਆਪਣੇ ਦੋਸਤ ਦੇ ਘਰ ਜਾਣਾ ਹੈ, ਉਹਨੇ ਕਹਿਣਾ ਆਪਣੇ ਦੋਸਤ ਦਾ ਨਾਮ ਦੱਸ, ਏਰੀਆ ਦਾ ਨਾਮ ਦੱਸ। ਜੇ ਮੈਂ ਕਹੂੰਗਾ ਮੈਂ ਆਪਣੇ ਦੋਸਤ ਦੇ, ਉਹਨੇ ਕਹਿਣਾ ਤੂੰ ਪਾਗਲ ਹੋ ਗਿਆ। ਅੱਜ ਲੋਕ ਹੀ ਪਾਗਲ ਬਣੇ ਵਾਲੇ ਕੰਮ ਕਰ ਰਹੇ ਆ, ਜਿਹੜੇ ਬਾਰ ਬਾਰ ਕਹਿੰਦੇ ਪਿਤਾ ਪੁੱਤਰ ਪਿਤਾ ਪੁੱਤਰ ਪਿਤਾ ਪੁੱਤਰ। ਹੈ ਕੌਣ ਆ? ਪਿਤਾ ਪੁੱਤਰ ਦੀ ਪਛਾਣ ਤਾਂ ਰੱਖੋ। ਤੁਸੀਂ ਕਹਿੰਦੇ ਵੀ ਸਾਡਾ ਪਿਓ ਆ ਯੇਸ਼ੂ ਮਸੀਹ ਸਾਡਾ, ਤੁਹਾਨੂੰ ਆਪਣੇ ਪਿਓ ਦੀ ਪਛਾਣ ਨਹੀਂ ਆ, ਫਿਰ ਕੀ ਆ ਤੁਸੀਂ ਕੌਣ? ਫਿਰ ਹਰਾਮ ਦੇ ਹੋ, ਬਾਈਬਲ ਦੀ ਭਾਸ਼ਾ ਆ। ਮਾਫੀ ਚਾਹੁੰਦਾ ਜੇ ਕਿਸੇ ਨੂੰ ਗਲਤ ਲੱਗੇ, ਵੀਡੀਓ ਵੀ ਬਣ ਰਹੀ ਆ, ਬਾਈਬਲ ਬਿਆਨ ਕਰਦੀ ਜਿਹਦੇ ਤਿੰਨ ਪਿਓ ਹੁੰਦੇ ਉਹ ਹਰਾਮ ਦਾ ਹੁੰਦਾ। ਇੱਕ ਜਿਹਦਾ ਇੱਕ ਪਿਓ ਆ ਉਹ ਕੀ ਆ? ਮੇਰੇ ਬੱਚੇ ਨੇ, ਮੈਂ ਹੀ ਪਿਓ ਆ ਇਹਨਾਂ ਦਾ, ਇਹਨਾਂ ਦੇ ਦੋ ਪਿਓ ਹੋਰ ਨਹੀਂ ਆ ਵੀ ਬਾਹਰੋਂ ਇਹਨਾਂ ਦੇ ਦੋ ਪਿਓ ਆ ਜਾਓ, ਇਹ ਹਰਾਮ ਦੇ ਨਹੀਂ ਹੈਗੇ। ਇਹ ਕੀ ਆ? ਇੱਕ ਪਿਤਾ ਦੀ ਸੰਤਾਨ ਆ, ਤੇ ਜਿਹਦੇ ਕੋਲ ਪਵਿੱਤਰ ਆਤਮਾ ਦੀ ਗਵਾਹੀ ਆ ਉਹ ਕੌਣ ਆ? ਇੱਕ ਪਿਤਾ ਦੀ ਸੰਤਾਨ ਆ। ਜੇ ਅਸੀਂ ਇੱਕ ਪਿਤਾ ਦੀ ਸੰਤਾਨ ਹੋਵਾਂਗੇ ਕਦੇ ਵੀ ਖੁਦਾ ਰਲੇ ਮਿਲੇ ਨੂੰ ਰਲੀ ਮਿਲੀ ਭੀੜ ਖੁਦਾ ਵਿੱਚ ਨਹੀਂ ਚੱਲ ਸਕਦੀ। ਜਿਹੜੇ ਇਸਰਾਇਲੀ ਲੋਕ ਸੀਗੇ ਜਦੋਂ ਮਿਸਰ ਵਿੱਚੋਂ ਬਾਹਰ ਆਏ ਤੇ ਕੌਣ ਸੀਗੇ? ਰਲੀ ਮਿਲੀ ਭੀੜ। ਨਬੀ ਨੇ ਕਿਹਾ ਵੀ ਰਲੀ ਮਿਲੀ ਭੀੜ ਸੀਗੀ ਉਹ ਸਾਰੇ ਇਸਰਾਇਲੀ ਨਹੀਂ ਸੀ, ਵਿੱਚ ਦੂਜੇ ਲੋਕ ਵੀ ਆ ਗਏ ਸੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸਾਰਾ ਸਿਸਟਮ ਖਰਾਬ ਕਰਤਾ ਉਹਨਾਂ ਦਾ। ਜਦੋਂ ਵਿਸ਼ਵਾਸ ਦੇ ਵਿੱਚ ਅਵਿਸ਼ਵਾਸ ਰਲ ਜੇ ਤਾਂ ਸਿਸਟਮ ਖਰਾਬ ਹੋ ਜਾਂਦਾ ਆ। ਤੁਸੀਂ ਕਹਿੰਦੇ ਮੈਂ ਅਸੀਂ ਮਸੀਹ ਹਾਂ, ਜੇ ਤੁਸੀਂ ਮਸੀਹ ਹੋ, ਇੱਕ ਮਸੀਹ ਬੰਦੇ ਨੂੰ ਆਪਣੇ ਪਿਓ ਦਾ ਨਹੀਂ ਪਤਾ ਵੀ ਮੇਰਾ ਪਿਓ ਯੇਸ਼ੂ ਮਸੀਹ? ਤਿੰਨ ਕਿੱਦਾਂ ਕੀ ਜਾਂਦੇ ਨੇ? ਤਿੰਨ ਥੋੜ੍ਹੀ ਹੁੰਦੇ ਆ, ਪਿਓ ਤਿੰਨ ਨਹੀਂ ਹੁੰਦੇ, ਨਾ ਮਾਵਾਂ ਤਿੰਨ ਹੁੰਦੀਆਂ, ਮਾਂ ਵੀ ਇੱਕ ਹੁੰਦੀ ਆ, ਪਿਓ ਵੀ ਇੱਕੋ ਹੀ ਹੁੰਦਾ ਆ, ਇੱਕੋ ਹੀ ਹੁੰਦਾ ਸਭ ਕੁਛ। ਬਾਈਬਲ ਬਿਆਨ ਕਰਦੀ ਇੱਕੋ ਹੀ ਨਿਹਚਾ, ਇੱਕੋ ਹੀ ਬਸਮਾ ਤੇ ਇੱਕੋ ਹੀ ਪ੍ਰਭੂ ਆ, ਕੋਈ ਦੂਜਾ ਪਰਮੇਸ਼ਵਰ ਨਹੀਂ ਆ ਧਰਤੀ ਉੱਤੇ ਜਿਹਦੇ ਤੋਂ ਪਾਪਾਂ ਦੀ ਮਾਫੀ ਦਾ ਪ੍ਰਚਾਰ ਆ। ਪਾਪਾਂ ਦੀ ਮਾਫੀ ਦਾ ਪ੍ਰਚਾਰ ਕਹਿੰਦੇ ਬਾਈਬਲ ਵਿੱਚ ਲਿਖਿਆ ਵੀ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਪਾਪਾਂ ਦੀ ਮਾਫੀ ਦਾ ਪ੍ਰਚਾਰ ਕੀਤਾ ਜਾਵੇ। ਯੇਸ਼ੂ ਮਸੀਹ ਦੇ ਨਾਮ ਵਿੱਚ ਸ਼ਿਫਾ ਆ, ਯੇਸ਼ੂ ਮਸੀਹ ਦੇ ਨਾਮ ਵਿੱਚ ਬਰਕਤ ਆ, ਸਭ ਕੁਛ ਯੇਸ਼ੂ ਮਸੀਹ ਦੇ ਨਾਮ ਵਿੱਚ ਆ। ਲੇਕਿਨ ਲੋਕ ਕਹਿੰਦੇ ਆ ਵੀ ਅਸੀਂ ਪ੍ਰਾਰਥਨਾ ਯੇਸ਼ੂ ਮਸੀਹ ਦੇ ਨਾਮ 'ਚ ਕਰਨੀ ਲੇਕਿਨ ਬਸਮਾ ਨਹੀਂ ਲੈਣਾ। ਇਹ ਕੀ ਆ? ਇਹ ਲੋਕ ਐਂਟੀ ਕ੍ਰਾਈਸਟ, ਇਹਨੂੰ ਕਹਿੰਦੇ ਨੇ ਸ਼ੈਤਾਨ ਦੀ ਸਿੱਖਿਆ ਵਾਲੇ ਲੋਕ। ਇਹ ਕਿੱਥੋਂ ਸ਼ੁਰੂ ਹੋਇਆ? ਰੋਮਨ ਕੈਥਲਿਕ ਤੋਂ ਸ਼ੁਰੂ ਹੋਇਆ। ਰੋਮਨ ਕੈਥਲਿਕ ਨੇ ਕੀ ਕੀਤਾ? ਰਲਾ ਮਿਲਾਤਾ, ਆਟੇ ਵਿੱਚ ਖਮੀਰ ਮਿਲਾਤਾ, ਖਮੀਰ ਮਿਲਾਉਂਦੇ ਮਿਲਾਉਂਦੇ ਪੂਰਾ ਆਟਾ ਖਮੀਰਾ ਹੋ ਗਿਆ। ਅੱਜ ਕੀ ਆ? ਲੋਕੀ ਖਮੀਰੇ ਹੋ ਗਏ ਆ, ਲੋਕਾਂ ਦੇ ਵਿੱਚ ਦੋਗਲਾ ਪਾਣਾ ਗਿਆ। ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਯੇਸ਼ੂ ਮਸੀਹ ਕੌਣ। ਚਰਚ ਆਉਣ ਦੇ ਨਾਲ, ਚਰਚ ਜਾਣ ਦੇ ਨਾਲ ਕੋਈ ਮਸੀਹ ਨਹੀਂ ਹੁੰਦਾ। ਮਸੀਹ ਅਸੀਂ ਤਾਂ ਹੁੰਦੇ ਹਾਂ ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਜੋ ਸਾਨੂੰ ਹੁਕਮ ਆ ਉਹ ਪੂਰੇ ਕਰਨੇ। ਪ੍ਰਭੂ ਨੇ ਕਿਹਾ ਲੇਲਾ ਪੂਰਾ ਖਾਣਾ ਆ। ਕੋਈ ਇਹ ਨਾ ਕਹੇ ਮੈਨੂੰ ਪੱਟ ਪਸੰਦ ਆ ਜੀ ਬੱਕਰੇ ਦਾ, ਮੈਂ ਤਾਂ ਪੱਟ ਖਾਣਾ। ਪੱਟ ਨਹੀਂ, ਲੇਲਾ ਪੂਰਾ ਖਾਣਾ ਪੈਣਾ ਆ, ਬਾਈਬਲ ਨੂੰ ਪੂਰਾ ਹੀ ਮੰਨਣਾ ਪੈਣਾ ਆ। ਇਹ ਨਹੀਂ ਵੀ ਚਾਰ ਗੱਲਾਂ ਮੰਨ ਲਈਆਂ ਬਾਈਬਲ ਦੀਆਂ ਜੀ, ਮੈਨੂੰ ਬਰਕਤ ਦੇ ਦੇ, ਮੈਨੂੰ ਕਨੇਡਾ ਭੇਜ ਦੇ, ਮੇਰਾ ਘਰ ਬਣ ਜੇ, ਬਸ ਠੀਕ ਆ ਪ੍ਰਭੂ ਜੀ ਤੂੰ ਕੌਣ ਤੇ ਮੈਂ ਕੌਣ। ਇਹ ਕੰਮ ਨਹੀਂ ਆ। ਖੁਦਾ ਦਾ ਵਚਨ ਕਹਿੰਦਾ ਜਿਹੜਾ ਅੰਤ ਤੋੜੀ ਸਹੂਗਾ, ਜਿਹੜਾ ਮਸੀਹ ਜੀਵਨ ਦੇ ਵਿੱਚ ਮਰਦੇ ਦਮ ਤੱਕ ਮਸੀਹ ਰਹੂਗਾ ਉਹੀ ਬਚਾਇਆ ਜਾਊਗਾ। ਜਿਹੜੇ ਬੰਦੇ ਦੇ ਕੋਲ ਵਚਨ ਦੇ ਵਿੱਚ ਜੀਵਨ ਹੀ ਨਹੀਂ ਆ ਸਹੀ ਉਹਦਾ, ਉਹ ਬੰਦਾ ਕਿੱਦਾਂ ਦਾਅਵਾ ਕਰਦਾ ਪਵਿੱਤਰ ਆਤਮਾ ਦਾ? ਲੋਕੀ ਬੜੇ ਵੱਡੇ ਵੱਡੇ ਦਾਅਵੇ ਕਰ ਰਹੇ ਆ, ਸਾਡੇ ਨਾਲ ਖੁਦਾ ਰਹਿੰਦਾ, ਅਸੀਂ ਇੱਦਾਂ ਕਰ ਦਾਂਗੇ, ਸਾਡੇ ਨਾਲ ਇੱਦਾਂ ਹੋ ਜਾਊਗਾ। ਠੀਕ ਆ, ਉਹ ਤਾਂ ਕੀ, ਉਹਦੀ ਦਇਆ ਆ, ਉਹਦੀ ਦਇਆ ਦੇ ਨਾਲ ਤੁਸੀਂ ਚੱਲ ਰਹੇ ਹੋ, ਉਹਦੀ ਦਇਆ ਤੁਹਾਡੇ ਉੱਪਰ, ਜੇ ਤੁਹਾਨੂੰ ਬਰਕਤਾਂ ਮਿਲਦੀ ਦਇਆ। ਲੇਕਿਨ ਕੀ ਸਾਨੂੰ ਇਹ ਦੇਖਣ ਦੀ ਲੋੜ ਆ ਕੀ ਅਸੀਂ ਬਚਾਏ ਗਏ ਆ, ਕੀ ਸਾਡੇ ਗੁਨਾਹ ਪਾਪ ਮਾਫ਼ ਹੋਏ ਆ? ਜੇ ਸਾਡੇ ਗੁਨਾਹ ਪਾਪ ਹੀ ਨਹੀਂ ਮਾਫ਼ ਹੋਏ ਤੇ ਪਾਪੀ ਬੰਦਾ ਕਦੇ ਵੀ ਖੁਦਾ ਦੇ ਰਾਹ 'ਚ ਨਹੀਂ ਜਾ ਸਕਦਾ। ਉਹਨੇ ਕਿਹਾ ਆਪਣੇ ਗੁਨਾਹ ਪਾਪਾਂ ਦੀ ਮਾਫ਼ੀ ਦੇ ਲਈ ਕੀ ਕਰੋ? ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਬਸ ਮਤਲਬ ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ ਤੇ ਲੋਕੀ ਦਾਅਵਾ ਕਰਦੇ ਸਾਡੇ ਕੋਲ ਪਵਿੱਤਰ ਆਤਮਾ। ਮੈਨੂੰ ਨਹੀਂ ਸਮਝ ਲੱਗਦਾ ਪੂਰੀ ਬਾਈਬਲ 'ਚ ਤੁਹਾਡੇ ਕੋਲ ਪਵਿੱਤਰ ਆਤਮਾ ਹੈ ਕਿੱਦਾਂ। ਜੇ ਪਵਿੱਤਰ ਆਤਮਾ ਤੁਹਾਡੇ ਕੋਲ ਆ ਤੁਹਾਡਾ ਜੀਵਨ ਹੀ ਨਹੀਂ ਸੁਧਰਿਆ। ਜੀਵਨ ਤਾਂ ਤੁਹਾਡਾ ਦੁਨੀਆਦਾਰੀ ਤੋਂ ਵੀ, ਜਿਹੜੇ ਸੰਸਾਰ ਦੇ ਲੋਕ ਆ ਉਹਨਾਂ ਤੋਂ ਵੀ ਭੈੜਾ ਤੁਹਾਡਾ ਜੀਵਨ ਆ, ਤੇ ਤੁਸੀਂ ਦਾਅਵਾ ਕਰੀ ਜਾਂਦੇ ਸਾਡੇ ਕੋਲ ਪਵਿੱਤਰ ਆਤਮਾ। ਇਹ ਪਵਿੱਤਰ ਆਤਮਾ ਨਹੀਂ ਆ, ਇਹ ਕੀ ਆ? ਸਰੀਰ, ਤੁਸੀਂ ਸਰੀਰ ਦੇ ਨਾਲ ਚੱਲ ਰਹੇ ਹੋ, ਸਰੀਰ ਕੀ ਆ? ਸ਼ੈਤਾਨ।
शरीर ही शैतान आ। बाइबल बयान करती जिहड़ा बंदा शरीर च चलता है वह शैतान ही हुंदा है। असीं यह नहीं कह सकते जी किसी अंदर दुष्ट आत्मा जी वह चीका मार रही है तो वह शैतान आ। जिहड़ा बंदा शरीर नाल चलना शैतान आ। बाइबल ने इस चीज़ को क्लीयर किया जो पत्रस नूं कहिंदा हे शैतान। हुण पत्रस की सीगा, पत्रस किहदे नाल रह रहा सी? पत्रस अग दे खंभे नाल रहिंदा सी 24 घंटे, लेकिन हैगा शरीर च सीगा। जदों पवित्र आत्मा आया तो पत्रस का की होया? सब तो पहला पत्रस का जीवन बदल गया। जे तक साडे जीवन नहीं बदलते असीं दावा ही नहीं कर सकते पवित्र आत्मा का। जे तुहाडे कोल पवित्र आत्मा फिर तुसीं गुड नाइट टेक के प्रार्थना करोगे, तुसीं फिल्मां नहीं देखोगे जाके, तुसीं बाहर फ्रेंडशिपां नहीं करोगे कुड़ियां मुंडियां नाल, तुसीं बुरी नज़र ना औरतां नूं देखो, तुसीं की करोगे? हलीम हो जाओगे। खुदा कहिंदा जे तां कोई पवित्र नहीं मैनूं देख नहीं सकदा, बिना पवित्रता ही तो असीं खुदा नूं देख नहीं सकदे। शरीर च भी पवित्रता ही चाहिए, आत्मा भी चाहिए। शरीर च पवित्रता इस तरह चाहिए कि साडा जीवन पूरी तरह अंदरों ते बाहरों लिपिया होना चाहिए। किस तरह जिदा नूह की किश्ती अंदरों ते बाहरों लिपी गई सी, इसे तरह साडा जीवन बाहरों भी मसीह अंदरों भी मसीह। असीं मसीह हाँ। यीशु मसीह ने जो जीवन जी के दिखाया, यीशु मसीह ने पूरे टोटल तरीके दे नाल, यीशु मसीह बाहरों भी मसीह सी ते अंदरों भी मसीह सी, क्योंकि यीशु मसीह ही मसीह सीगा, कोई दूजा मसीह नहीं आ। ते अज यीशु मसीह कित्थे आ? अज यीशु मसीह इसराइल दे विच नहीं आ, कबर दे विच नहीं आ। अज यीशु मसीह पवित्र आत्मा दे रूप दे विच साडे अंदर आ। ते उसे यीशु मसीह ने जदों कहा सीगा पत्र सुना नूं कहिंदा तुसीं नगर विच जाके प्रार्थना करनी है, जदों 50वें दिन की होया पवित्र आत्मा उतरिया, कदों 35 दे दिन 50वें दिन नूं 35 दा दिन गया, उदों जदों पवित्र आत्मा उतरिया ते कैरी जीबा उतरिया? बाइबल बयान करदी आ अग वाली जीबा उतरिया। ते अज लोकां कोल कि जीब आ? लोगों को एक जीव हैगी, भी एक जीव होंगी आ। यह जीव ना लोग गाना भी करते हैं, झूठ भी बोलते, विचारे भी करते, वचन की आनाज्ञाकारी भी करते, इस जीव के नाल खुदा नूं रद्दते भी आ। असीं भी मनना खुदा नूं, असीं यीशु मसीह दे नाम दा बसमा नहीं लैणा। क्यों नहीं लैना? यह जीव ने तुसीं इनकार कर रहे, फिर तुसीं कहिंदे असीं इनकार नहीं करते यीशु मसीह का। लेकिन उस समय की होया जदों 35 दिन अग वालियां जीबा उतरियां, तो की होया? उस जगह का माहौल बदल गया, 120 दी जमात का माहौल बदल गया। वह शरीरक नहीं रहे, वह की बन गए? वह पवित्र आत्मा के नाल भर गए, गैर गैर भाषा बोलन लग गए। जदों गैर गैर भाषा बोलियां तो पत्रस ने की किया? कहिंदा इन्हां ने शराब नहीं पीती, कहिंदा कहिंदा ये तो पवित्र आत्मा की कहिंदा दात वहाई गई आ, जो बाइबल में बयान की गई थी। तो देखो कितना लोगों के जीवन बदले। तो उस समय लोगों ने कहा, कहिंदे प्रभु, कहिंदे पत्रस नूं, कहिंदे असीं की करिए? कहिंदा कुछ नहीं करना, कहिंदा अपने अपने गुनाह पापा की माफी दे लई यीशु मसीह के नाम च बसमा लो। तो देखो किस तरह लोगों का जीवन बदलिया। लेकिन की होया कुछ समय बाद जो सारे चेलियां की मौत हो गई, उदों की होया? बसमे नूं बदल दिता गया। कि दोबारा रोमन कैथलिक के द्वारा बदल दिता गया बसमे नूं। बसमा कितने भी बाइबल दे विच पिता पुत्र दे विच नहीं दिता गया, दुष्टांत बोलिया गया आ। इस दुष्टांत नूं लोकी बोली जांदे, दुष्टांत नूं ही बोली जांदे। दुष्टांत नूं तुसीं बोली जाओगे तो उहदा की फायदा आ? लेकिन जे सानूं पछाण आ यीशु मसीह दी, जे असीं अपने पिता नूं पछाणदे आ, ते पिता सानूं अधूरा नहीं रहण देगा। उहने कहा आ, कहिंदा कहिंदा तुसीं मंगो, कहिंदा तुहानूं पवित्र आत्मा दित्ता जाएगा। हुण सानूं पता ही नहीं पवित्र आत्मा दा, असीं आज्ञाकारी ही नहीं करदे, ते पवित्र आत्मा सानूं की मिलूगा? साडे कोई पवित्र आत्मा नहीं। नबी ने कहा, कहिंदा या तो तुसी खुदा दे हो या तुसी शैतान दे हो, कहिंदा तुसी दो पासे नहीं चल सकते। अज लोकी करदे दिखावा करदे, दिखावा करदे, अपने नूं मसीह दिखांदे, चर्च में वड्डा वड्डा मसीह, चर्च आना कोई मसीह नहीं बनता, प्रार्थना करना कोई मसीह नहीं बनता। मसीह असीं तां बनदे वचन की आज्ञाकारी करन दे नाल। जित तक साडे जीवन दे विच वचन की आज्ञाकारी नहीं, तुसी कोई मसीह नहीं। तुहाडे दावे झूठे ते फेल आ। बाइबल दे डंके की चोट नाल मैं गल नूं कह रहा हां, तुसी मसीह नहीं हो। तुसी की हो? बलियाम दी सिक्ख्या विचों, शैतान की सिक्ख्या विचों तुसी, क्योंकि जे तुहाडे कोल पवित्र आत्मा होवे कि तुहाडा जीवन ना बदले, उह तुहानूं दसे ना भी यीशु मसीह कौन आ। मैंने पवित्र आत्मा पाई है, लोग कहते जी मैंने पवित्र आत्मा पाई है, आपने पवित्र आत्मा पाई है। जे तुसी पाई आ पवित्र आत्मा, तो तुहाडा जीवन देखो कितना दा है। जीवन तो बदलो अपना, पाई आ। पहला तो यह भी पता होना चाहिए पाई है कि पाया, ये तक नहीं पता पाई है कि पाया। लोगों के जीवन इन्ने गलत हो चुके आ, इन्ना नेरा छा चुके। इस युग च कि युग चल रहा? यह सत्तवां युग चल रहा, लौदिकी का युग चल रहा आ। ये लोग अपने हकों पिछे भज रहे, हर कोई हर किसी अपना हक चाहिए, लेकिन मसीह के हक के कोई नहीं खड़ता। जिहड़ा बंदा मसीह के हक में खड़ता आ, वह बंदा ही पवित्र आत्मा पाया हुआ है। जिहड़ा वचन से चलता, जिहड़ा वचन से आमीन बोलता, उही खुदा की दुल्हन आ। अज लोग दावा करते जी मैं खुदा की दुल्हन आ, मेरा रैप्चर होना है। रैप्चर होना तो बाहर तो भैणा ने चार चार मुंडे रखे, भाइयों ने चार चार कुड़ियां रखी, नशे करते, विचारी करते, संसार का मित्रचारा करते। जे कि पार्टी होंगी है उत्थे भंगड़े पाए जाते हैं, शराबा पीती, वो कहते कोई गल नहीं मसीह लोग करते नहीं। मसीह ने तो कोई भंगड़े नहीं पाए, मसीह ने तो कुछ नहीं इदा के काम किए। मसीह ने की किया? मसीह ने वचन से चलना सिखाया। मसीह जीवन कहें
ਜਿਹੜਾ ਬੰਦਾ ਮਸੀਹ 'ਚ ਆ ਗਿਆ ਉਹ ਸੰਸਾਰ ਤੋਂ ਮਰ ਗਿਆ। ਜੇ ਤੁਸੀਂ ਸੰਸਾਰ ਤੋਂ ਨਹੀਂ ਮਰੇ ਇਹਦਾ ਮਤਲਬ ਤੁਸੀਂ ਜਿਉਂਦੇ ਹੋ, ਅਤੇ ਜਿਉਂਦਾ ਬੰਦਾ ਪਰਮੇਸ਼ੁਰ ਦੇ ਰਾਜ 'ਚ ਨਹੀਂ ਜਾ ਸਕਦਾ, ਮਰਨਾ ਪਵੇਗਾ। ਜਿੱਦਾਂ ਇੱਕ ਕਣਕ ਦੇ ਦਾਣੇ ਜਦੋਂ ਸਿੱਟਿਆ ਜਾਂਦਾ ਆ, ਕਾਹਦੇ ਵਿੱਚ? ਕਣਕ ਦੇ ਦਾਣੇ ਨੂੰ ਜਦੋਂ ਜ਼ਮੀਨ 'ਚ ਸਿੱਟਿਆ ਜਾਂਦਾ, ਕਣਕ ਦਾ ਦਾਣਾ ਇੱਦਾਂ ਨਹੀਂ ਉੱਗਦਾ, ਉਹ ਇੱਦਾਂ ਨਹੀਂ ਉੱਗਦਾ, ਕਣਕ ਦਾ ਦਾਣਾ ਸਭ ਤੋਂ ਪਹਿਲਾਂ ਮਰਦਾ ਆ। ਜਿਦ ਤੱਕ ਤੁਸੀਂ ਮਰਦੇ ਨਹੀਂ ਹੋ, ਤੁਸੀਂ ਕਿਸ ਤਰ੍ਹਾਂ ਉੱਗਣ ਦਾ ਦਾਅਵਾ ਕਰ ਸਕਦੇ ਹੋ? ਅੱਜ ਲੋਕੀ ਕਹਿੰਦੇ ਅਸੀਂ ਉੱਗ ਗਏ ਹਾਂ, ਤੁਸੀਂ ਕਿੱਦਾਂ, ਤੁਸੀਂ ਤਾਂ ਦਫ਼ਨ ਹੀ ਨਹੀਂ ਕੀਤੇ ਗਏ, ਉੱਗਣ ਦੀ ਗੱਲ ਤਾਂ ਦੂਰ ਰਹਿ ਗਈ, ਤੁਹਾਨੂੰ ਪ੍ਰਭੂ ਦਾ ਹੀ ਨਹੀਂ ਪਤਾ, ਜਾਣ ਦੀ ਗੱਲ ਤਾਂ ਦੂਰ ਰਹਿ ਗਈ, ਜਿਹਨੂੰ ਆਪਣੇ ਪਿਓ ਦੀ ਨਹੀਂ ਪਛਾਣ ਉਹ ਘਰ ਕਿੱਦਾਂ ਜਾਊਗਾ? ਮੰਨ ਲਓ ਮੇਰੇ ਪਾਪਾ ਦਾ ਘਰ ਆ ਜਾਂ ਮੇਰੇ ਫਾਦਰ ਦਾ ਘਰ ਆ, ਜੇ ਮੈਨੂੰ ਘਰ ਨਾ ਪਤਾ, ਮੇਰੇ ਨਾਮ ਨਾ ਪਤਾ ਹੋਵੇ, ਤਾਂ ਮੈਂ ਕਿੱਦਾਂ ਘਰ ਜਾ ਸਕਦਾ? ਪਿਓ ਤਾਂ ਬਹੁਤ ਨੇ, 33 ਕਰੋੜ ਪਿਓ ਹੀ ਨੇ ਸਾਰੇ, ਜਿੰਨੇ ਦੇਵੀ ਦੇਵਤੇ ਸਾਰੇ ਪਿਓ ਹੀ ਨੇ, ਬਥੇਰੇ ਇੱਥੇ ਭੂਤ ਪ੍ਰੇਤ ਨੇ ਜਿਹਨਾਂ ਲੋਕ ਮੰਨਦੇ, ਮਨੁੱਖਾਂ ਨੂੰ ਲੋਕ ਮੰਨੀ ਜਾਂਦੇ ਆ, ਇਹ ਕੀ ਆ? ਇਹਦਾ ਮਤਲਬ ਤੁਹਾਨੂੰ ਆਪਣੇ ਪਿਓ ਦਾ ਘਰ ਨਹੀਂ ਪਤਾ। ਅੱਜ ਹਜ਼ਾਰਾਂ, ਮੈਂ ਇੱਕ ਪਿਓ ਵੀ ਹਾਂ, ਮੈਂ ਇੱਕ ਪਿਤਾ ਵੀ ਹਾਂ, ਇੱਕ ਪੁੱਤਰ ਵੀ ਹਾਂ ਮੈਂ, ਠੀਕ ਹੈ ਨਾ, ਮੈਂ ਕਿਸੇ ਦਾ ਪਤੀ ਵੀ ਹਾਂ, ਮਤਲਬ ਮੇਰੇ ਕਈ ਅਹੁਦੇ ਨੇ, ਲੇਕਿਨ ਹੈ ਤਾਂ ਮੈਂ ਇੱਕੋ ਹੀ ਹਾਂ, ਨਾਮ ਤਾਂ ਮੇਰਾ ਇੱਕੋ ਹੀ ਆ ਨਾ, ਅਹੁਦੇ ਅਲੱਗ ਅਲੱਗ ਹੋ ਸਕਦੇ, ਇਸੇ ਤਰ੍ਹਾਂ ਯਿਸੂ ਮਸੀਹ ਦੇ ਕਈ ਅਹੁਦੇ ਸੀਗੇ, ਲੇਕਿਨ ਖੁਦਾਵੰਦ ਇੱਕੋ ਹੀ ਆ, ਇੱਕੋ ਹੀ ਖੁਦਾ ਆ, ਤਿੰਨ ਖੁਦਾ ਨਹੀਂ ਆ। ਬਾਈਬਲ 'ਚ ਕਿਤੇ ਨਹੀਂ ਲਿਖਿਆ ਗਿਆ ਵੀ ਤਿੰਨ ਪਰਮੇਸ਼ਵਰ, ਦੋ ਪਰਮੇਸ਼ਵਰ, ਉਹਦੀ ਮੰਮੀ ਨਾਲ ਬੈਠੀ, ਜੇ ਮੰਮੀ ਬੈਠੀ ਹੋਵੇ, ਸੱਸ ਵੀ ਬੈਠੀ ਹੋਣੀ ਯਿਸੂ ਮਸੀਹ ਨਾਲ, ਫਿਰ ਤਾਂ ਯਿਸੂ ਮਸੀਹ ਪਰਮੇਸ਼ਵਰ ਨਹੀਂ ਹੋ ਸਕਦਾ। ਜਿਸ ਤਰ੍ਹਾਂ ਦਾ ਖੁਦਾ ਕੀ ਆ, ਖੁਦਾ ਆਪਣੇ ਵਚਨ ਦੇ ਅਨੁਸਾਰ ਚੱਲਦਾ, ਤੇ ਜਿਹੜਾ ਬੰਦਾ ਖੁਦਾ ਦੇ ਵਚਨ ਤੋਂ ਬਾਹਰ ਜਾਂਦਾ, ਖੁਦਾਵੰਦ ਉਹਨੂੰ ਪਸੰਦ ਨਹੀਂ ਕਰਦਾ। ਖੁਦਾਵੰਦ ਉਸੇ ਮਨੁੱਖ ਨੂੰ ਪਸੰਦ ਕਰਦਾ ਜਿਹੜਾ ਮਨੁੱਖ ਕੀ ਕਰਦਾ, ਵਚਨ ਦੇ ਉੱਪਰ ਚੱਲਦਾ ਆ। ਪਹਿਲਾ ਗ੍ਰੰਥ ਕੱਢਾਂਗੇ 11 ਦੇ, ਦੇਖੋ ਹੁਣ ਪਹਿਲਾ ਗ੍ਰੰਥੀਆ 11 ਦੇ 1 ਸਾਨੂੰ ਕੀ ਬਿਆਨ ਕਰਦੀ, ਪਹਿਲਾ ਗ੍ਰੰਥੀਆ 11 ਦੇ 1 ਸਾਨੂੰ ਬਿਆਨ ਕਰਦੀ ਆ, ਹੁਣ ਮੈਂ ਤੁਹਾਡੀ ਵਡਿਆਈ ਕਰਦਾ ਹਾਂ, ਜੋ ਤੁਸੀਂ ਸਭ ਦੀ ਗੱਲਾਂ ਤੁਸੀਂ ਮੈਨੂੰ ਚੇਤੇ ਰੱਖਦੇ ਹੋ, ਅਤੇ ਜਿਸ ਪ੍ਰਕਾਰ ਮੈਂ ਤੁਹਾਨੂੰ ਰੀਤਾਂ ਸੋਪੀਆਂ ਉਸੇ ਪ੍ਰਕਾਰ ਤੁਸੀਂ ਉਹਨਾਂ ਨੂੰ ਫੜੀ ਰੱਖਦੇ ਹੋ। ਹੁਣ ਦੇਖੋ ਪ੍ਰਭੂ ਦਾ ਵਚਨ ਕਹਿ ਰਹੇ ਵੀ ਜੋ ਮੈਂ ਤੁਹਾਨੂੰ ਹੁਕਮ ਦਿੱਤੇ, ਤੁਸੀਂ ਵਧੀਆ ਆ, ਤੁਸੀਂ ਉਸ ਅਨੁਸਾਰ ਚੱਲ ਰਹੇ ਹੋ, ਸਭ ਕੁਛ ਕਰ ਰਹੇ ਹੋ, ਕਹਿੰਦਾ ਪਰ ਮੈਂ ਚਾਹੁੰਦਾ ਹਾਂ ਜੋ ਤੁਸੀਂ ਇਹ ਜਾਣ ਲਓ ਵੀ ਹਰੇਕ ਪੁਰਖ ਜਿਸਦਾ ਸਿਰ ਮਸੀਹ ਹੈ, ਹੁਣ ਇੱਕ ਪੁਰਖ ਦਾ ਸਿਰ ਕੀ ਹੈ, ਮਸੀਹ ਆ, ਅਤੇ ਇਸਤਰੀ ਦਾ ਸਿਰ ਪੁਰਖ ਹੈ, ਅਤੇ ਮਸੀਹ ਦਾ ਸਿਰ ਪਰਮੇਸ਼ਵਰ ਹੈ। ਹਰੇਕ ਪੁਰਖ ਜਿਹੜਾ ਸਿਰ ਕੱਜਿਆ ਹੋਇਆ ਪ੍ਰਾਰਥਨਾ ਅਥਵਾ ਅਗਮ ਵਾਕ ਕਰਦਾ, ਕਹਿੰਦਾ ਉਹ ਆਪਣੇ ਸਿਰ ਨੂੰ ਬੇਪਤ ਕਰਦਾ ਹੈ। ਹਰੇਕ ਇਸਤਰੀ ਜਿਹੜੀ ਅਣਕੱਜੇ ਸਿਰ ਪ੍ਰਾਰਥਨਾ ਅਥਵਾ ਅਗਮ ਵਾਕ ਕਰਦੀ ਹੈ, ਉਹ ਆਪਣੇ ਸਿਰ ਨੂੰ ਕੀ ਕਰਦੀ, ਬੇਪਤ ਕਰਦੀ ਆ। ਕਿਉਂ? ਜੋ ਇਹੋ ਜਿਹੀ ਗੱਲ ਹੈ, ਮੰਨੋ ਭਾਈ ਉਸਦਾ ਸਿਰ ਮੁੰਨਿਆ ਗਿਆ ਹੋਵੇ, ਕਹਿੰਦਾ ਕਿਉਂਕਿ ਜੇ ਇਸਤਰੀ ਸਿਰ ਨਾ ਕੱਜੇ ਤਾਂ ਆਪਣੀ ਗੁੱਤ ਵੀ ਵਢਾਵੇ, ਅਤੇ ਜੇ ਇਸਤਰੀ ਗੁੱਤ ਵੱਡੀ ਹੋਈ ਅਥਵਾ ਸਿਰ ਮੁੰਨੀ ਹੋਈ ਹੋਵੇ ਅਤੇ ਬੇਪਤ ਹੁੰਦੀ ਹੈ ਤਾਂ ਸਿਰ ਵੀ ਕੱਜੇ। ਕਿਉਂ ਜੋ ਪੁਰਖ ਨੂੰ ਆਪਣਾ ਸਿਰ ਕੱਜਿਆ ਰੱਖਣਾ ਨਹੀਂ ਚਾਹੀਦਾ, ਇਸ ਲਈ ਜੋ ਉਹ ਪਰਮੇਸ਼ਵਰ ਦਾ ਸਰੂਪ ਅਤੇ ਪ੍ਰਤਾਪ ਹੈ, ਪਰੰਤੂ ਇਸਤਰੀ ਪੁਰਖ ਦਾ ਪ੍ਰਤਾਪ ਹੈ। ਕਿਉਂ ਜੋ ਪੁਰਖ ਇਸਤਰੀ ਤੋਂ ਨਹੀਂ ਹੋਇਆ, ਪਰ ਇਸਤਰੀ ਪੁਰਖ ਤੋਂ ਹੋਈ, ਅਤੇ ਨਾ ਪੁਰਖ ਇਸਤਰੀ ਦੇ ਲਈ ਉਤਪਤ ਹੋਇਆ, ਭਈ ਇਸਤਰੀ ਪੁਰਖ ਦੇ ਲਈ ਉਤਪਤ ਹੋਈ। ਇਸ ਕਰਕੇ ਇਸਤਰੀ ਨੂੰ ਚਾਹੀਦਾ ਹੈ ਜੋ ਦੂਤਾਂ ਦੇ ਕਾਰਨ ਆਪਣੇ ਸਿਰ ਉੱਤੇ ਇਖਤਿਆਰ ਦਾ ਨਿਸ਼ਾਨ ਰੱਖੇ, ਤਾਂ ਵੀ ਪ੍ਰਭੂ ਵਿੱਚ ਨਾ ਇਸਤਰੀ ਪੁਰਖ ਤੋਂ ਅੱਡ ਹੈ, ਕਹਿੰਦਾ ਨਾ ਪੁਰਖ ਇਸਤਰੀ ਤੋਂ ਅੱਡ। ਕਿਉਂ ਜੋ ਜਿਸ ਪ੍ਰਕਾਰ ਇਸਤਰੀ ਪੁਰਖ ਤੋਂ ਹੈ, ਉਸੇ ਪ੍ਰਕਾਰ ਪੁਰਖ ਇਸਤਰੀ ਦੇ ਰਾਹੀ ਹੈ, ਪਰ ਸਭੋ ਕੁਛ ਪਰਮੇਸ਼ਵਰ ਤੋਂ ਹੈ। ਤੁਸੀਂ ਆਪੇ ਨਿਆਂ ਕਰੋ, ਭਲਾ ਇਹ ਫਬਦਾ ਹੈ ਜੋ ਇਸਤਰੀ ਨੰਗੇ ਸਿਰ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੇ। ਨੰਗਾ ਸਿਰ ਕੀ ਆ? ਨੰਗੇ ਸਿਰ ਦਾ ਮਤਲਬ ਹੁੰਦਾ ਜਿਹੜੀ ਔਰਤ ਆ ਵਾਲ ਨਹੀਂ ਕਟਵਾ ਸਕਦੀ, ਵਾਲ ਨਹੀਂ ਔਰਤ ਕਟਵਾ ਸਕਦੀ। ਔਰਤ ਨੂੰ ਕੀ ਚਾਹੀਦਾ? ਜਿਹੜੀ ਉਹਨੂੰ ਵਾਲ ਦਿੱਤੇ ਗਏ ਆ, ਔੜਨੀ ਦੀ ਜਗ੍ਹਾ ਦਿੱਤੇ ਗਏ ਆ, ਬਾਈਬਲ ਇਸ ਨੂੰ ਸਾਫ ਕਹਿੰਦਾ। ਲੇਕਿਨ ਅੱਜ ਸੰਸਾਰ ਦੇ ਲੋਕ ਚਰਚਾਂ ਵਿੱਚ ਲੋਕ ਕੀ ਕਹਿੰਦੇ? ਚੁੰਨੀ ਲੈ ਕੇ ਪ੍ਰਾਰਥਨਾ। ਮੈਂ ਪੁੱਛਦਾ ਹਾਂ, ਜਦੋਂ ਹਵਾ ਨੂੰ, ਆਦਮ ਤੇ ਹਵਾ ਨੂੰ ਬਣਾਇਆ ਗਿਆ, ਤੇ ਹਵਾ ਕਿਹੜੀ ਚੁੰਨੀ ਲੈਂਦੀ ਸੀ? ਜਿਹੜੇ ਵਾਲ ਨੇ, ਵਾਲ ਜਿਹੜੀ ਹਵਾ ਸੀ, ਬਾਈਬਲ ਬਿਆਨ ਕਰਦੀ ਦੋਨੋਂ ਨੰਗੇ ਸੀਗੇ, ਉਹਨਾਂ ਨੇ ਕੱਪੜੇ ਨਹੀਂ ਸੀ ਪਾਏ। ਲੇਕਿਨ ਕੀ ਸੀ? ਉਹਨਾਂ ਦੇ ਵਾਲ ਇੰਨੇ ਲੰਬੇ ਸੀ, ਉਹਨਾਂ ਨੇ ਆਪਣੇ ਸਰੀਰ ਨੂੰ ਢੱਕਿਆ ਹੋਇਆ ਸੀ। ਕਾਹਦੇ ਨਾਲ? ਵਾਲ ਦੇ ਨਾਲ। ਜਿਹੜੇ ਵਾਲ ਆ, ਇਹ ਕੀ ਆ? ਵਾਲ ਹੀ ਔੜਨੀ ਆ। ਮੈਂ ਅੱਗੇ ਕਲੀਅਰ ਕਰਨਾ ਇਸ ਚੀਜ਼ ਨੂੰ ਕਿ ਕੁਦਰਤ ਵੀ ਆਪ ਤੁਹਾਨੂੰ ਨਹੀਂ ਸਿਖਾਲਦੀ ਹੈ ਭਈ ਜੇ ਪੁਰਖ ਸਿਰ ਦੇ ਵਾਲ ਲੰਬੇ ਰੱਖੇ ਤਾਂ ਉਸਦੇ ਲਈ ਨਿਰਾਦਰ ਹੈ, ਪਰੰਤੂ ਜੇ ਇਸਤਰੀ ਲੰਬੇ ਵਾਲ ਰੱਖੇ ਤਾਂ ਉਸ ਲਈ ਸਜਾਵਟ ਹੈ। ਕਹਿੰਦਾ ਉਹਦੇ ਵਾਸਤੇ ਵਡਿਆਈ ਦੀ ਗੱਲ ਆ, ਸਜਾਵਟ ਦੀ ਗੱਲ ਆ। ਕਿਉਂ? ਜੋ ਵਾਲ ਉਸਨੂੰ ਪਰਦੇ ਦੇ ਥਾਂ ਔੜਨੀ 'ਚ ਜਗ੍ਹਾ ਦਿੱਤੇ। ਹੁਣ ਦੇਖੋ, ਵਾਲ ਦਿੱਤੇ ਆ ਔੜਨੀ 'ਚ ਜਗ੍ਹਾ 'ਤੇ, ਇਹ ਕੀ ਆ? ਜੇ ਅਸੀਂ ਚੁੰਨੀਆਂ ਲੈਂਦੇ, ਇਹ ਇੰਡੀਆ ਦਾ ਕਲਚਰ ਆ, ਇਹ ਕੀ ਆ? ਇੰਡੀਆ ਦਾ ਕਲਚਰ ਆ। ਸਿਰ 'ਤੇ ਚੁੰਨੀ ਲੈਣ ਦੇ ਨਾਲ ਖੁਦਾ ਖੁਸ਼ ਨਹੀਂ ਹੁੰਦਾ, ਚਾਹੇ ਤੁਸੀਂ ਚੁੰਨੀ ਹਟਾ ਕੇ, ਗੱਲ ਹੈਗੀ ਬਚਨ ਦੀ, ਆਗਿਆਕਾਰੀ ਦੀ, ਠੀਕ ਹੈ ਨਾ। ਇਹ ਕੀ ਆ? ਇੰਡੀਆ ਦਾ ਕਲਚਰ ਆ। ਤੇ ਸਾਨੂੰ ਕਦੇ ਵੀ ਬਚਨ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਜੋ ਸਾਨੂੰ ਬਚਨ ਬਿਆਨ ਕਰਦਾ ਆ, ਸਾਨੂੰ ਉਸੇ ਤਰ੍ਹਾਂ ਜੀਵਨ ਨੂੰ ਬਤੀਤ ਕਰਨਾ ਚਾਹੀਦਾ, ਤੇ ਖੁਦਾ ਕਦੇ ਵੀ ਆਪਣੇ ਬਚਨ ਤੋਂ ਬਾਹਰ ਨਹੀਂ ਜਾਂਦਾ।
ਲੋਕਾਂ ਦੇ ਕਿਉਂ ਜਿਹੜੇ ਦਿਮਾਗ ਦੇ ਪਰਦੇ ਬੰਦ ਹੋਏ ਆ ਕਿਉਂਕਿ ਉਹਨਾਂ ਦੇ ਕੋਲ ਕੀ ਹੈ ਪਵਿੱਤਰ ਆਤਮਾ ਨਹੀਂ ਜਦੋਂ ਸਾਡੇ ਕੋਲ ਵੀ ਪਵਿੱਤਰ ਆਤਮਾ ਨਹੀਂ ਸੀ ਅਸੀਂ ਵੀ ਵਚਨ ਤੋਂ ਬਾਹਰ ਸੀ ਅਸੀਂ ਕੀ ਕਹਿੰਦੇ ਸੀ ਤਿੰਨ ਪਰਮੇਸ਼ਵਰ ਆ ਤਿੰਨ ਪਰਮੇਸ਼ਵਰ ਆ ਲੇਕਿਨ ਕਦੇ ਵੀ ਬਾਈਬਲ ਨੇ ਇਸ ਤਰ੍ਹਾਂ ਬਿਆਨ ਨਹੀਂ ਕੀਤਾ ਉਹ ਕਹਿੰਦਾ ਮੈਂ ਇੱਕੋ ਹੀ ਹਾਂ ਕਹਿੰਦਾ ਤੁਹਾਡਾ ਕਹਿੰਦਾ ਅਲਫਾ ਮੇਗਾ ਆਦਿ ਅੰਤ ਅਗਲਾ ਤੇ ਪਿਛਲਾ ਉਹਨੇ ਇਹ ਥੋੜੀ ਕਿਹਾ ਮੈਂ ਤਿੰਨ ਆ ਜਦੋਂ ਉਹਨੇ ਸੰਤ ਪੌਲਸ ਨੂੰ ਆਵਾਜ਼ ਮਾਰੀ ਤੇ ਉਹ ਥੋੜੀ ਕਹਿੰਦੇ ਮੈਂ ਤਿੰਨ ਬੋਲਦਾ ਹਾਂ ਮੈਂ ਪਿਤਾ ਅਤੇ ਪਵਿੱਤਰ ਆਤਮਾ ਪੁੱਤਰ ਬੋਲਦਾ ਉਹਨੇ ਕੀ ਕਿਹਾ ਮੈਂ ਯੇਸ਼ੂ ਹਾਂ ਪ੍ਰਭੂ ਯੇਸ਼ੂ ਮਸੀਹ ਨੇ ਉਹਨੂੰ ਆਵਾਜ਼ ਲਗਾਈ ਸੀਗੀ ਤੇ ਪ੍ਰਭੂ ਯੇਸ਼ੂ ਮਸੀਹ ਹੀ ਪਰਮੇਸ਼ਵਰ ਆ ਹੋਰ ਕੋਈ ਵੀ ਦੂਜਾ ਪਰਮੇਸ਼ਵਰ ਨਹੀਂ ਆ ਅੱਜ ਲੋਕਾਂ ਨੂੰ ਇਹ ਚੀਜ਼ਾਂ ਕਿਉਂ ਨਹੀਂ ਸਮਝ ਲੱਗਦੀ ਲੋਕੀ ਕਿਉਂ ਸਰੀਰ ਵਿੱਚ ਫਸੇ ਹੋਏ ਆ ਕਿਉਂਕਿ ਕੀ ਆ ਉਹਨਾਂ ਵਿੱਚ ਪਵਿੱਤਰ ਆਤਮਾ ਨਹੀਂ ਜਦੋਂ ਪਵਿੱਤਰ ਆਤਮਾ ਆਊਗਾ ਤੇ ਕਈਆਂ ਗਈਆਂ ਜਿਹੜੀ ਕਹੀਆਂ ਗਈਆਂ ਹੋਈਆਂ ਗੱਲਾਂ ਆ ਉਹ ਸਿਖਾਊਗਾ ਜਿੱਦਾਂ ਬਚਨ ਕਹਿੰਦਾ ਵੀ ਜਦੋਂ ਤੁਹਾਡੇ ਕੋਲ ਪਵਿੱਤਰ ਆਤਮਾ ਹੋਊਗਾ ਮੇਰੀਆਂ ਗੱਲਾਂ ਕਹਿੰਦਾ ਤੁਹਾਨੂੰ ਸਿਖਾਊਗਾ ਤੇ ਪਵਿੱਤਰ ਆਤਮਾ ਇਹ ਗੱਲਾਂ ਸਿਖਾਉਂਦਾ ਹੈ ਕੋਈ ਮਨੁੱਖ ਨਹੀਂ ਸਿੱਖਦਾ ਕਿਸੇ ਗੱਲਾਂ ਨੂੰ ਜਿਹੜਾ ਪਵਿੱਤਰ ਆਤਮਾ ਆਉਂਦਾ ਹੈ ਉਹ ਸਾਨੂੰ ਜੀਵਨ ਜੀਣਾ ਸਿਖਾਉਂਦਾ ਕਿੱਦਾਂ ਜੀਵਨ ਮੈਂ ਵੀ ਇੱਕ ਪਾਪੀ ਮਨੁੱਖ ਸੀਗਾ ਲੇਕਿਨ ਜਦੋਂ ਪਵਿੱਤਰ ਆਤਮਾ ਮੇਰੇ ਕੋਲ ਆਇਆ ਤੇ ਮੇਰਾ ਜੀਵਨ ਬਦਲ ਗਿਆ ਮੈਂ ਤੁਹਾਨੂੰ ਦੱਸਿਆ ਵੀ ਅੱਜ ਤੋਂ 1.5 ਸਾਲ ਪਹਿਲਾਂ ਖੁਦਾ ਦੇ ਦੂਤ ਨੇ ਮੈਨੂੰ ਦਰਸ਼ਨ ਦਿੱਤਾ ਸੀਗਾ ਸੁਪਨੇ ਵਿੱਚ ਮੈਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ ਕਹਿੰਦਾ ਮੇਰੀ ਸੇਵਕਾਈ ਕਰ ਉਸ ਸਮੇਂ ਮੈਂ ਬੜੇ ਪਾਪ ਵਾਲੇ ਜੀਵਨ 'ਚ ਸੀ ਲੇਕਿਨ ਮੈਂ ਖੁਦਾ ਨੂੰ ਬੜਾ ਪਿਆਰ ਕਰਦਾ ਸੀ ਮੈਂ ਟੁੱਟਿਆ ਹੋਇਆ ਸੀਗਾ ਮੈਂ ਕਿਹਾ ਪ੍ਰਭੂ ਜਾਂ ਤਾਂ ਤੂੰ ਮੈਨੂੰ ਮਾਰ ਦੇ ਜਾਂ ਤੂੰ ਮੈਨੂੰ ਆਪਣੇ ਸਮਝ ਦੇ ਵਿੱਚ ਲਾ ਆਪਣੇ ਬਚਨ ਦੇ ਵਿੱਚ ਲਾ ਵੀ ਮੈਂ ਦੋਗਲਾ ਜੀਵਨ ਨਹੀਂ ਜੀ ਸਕਦਾ ਮੈਂ ਜਿੱਥੇ ਜਾਂਦਾ ਮੈਨੂੰ ਕਰਪਟ ਬੰਦੇ ਲੱਭਦੇ ਆ ਉਸ ਸਮੇਂ ਕੀ ਹੋਇਆ ਖੁਦਾ ਦੇ ਦੂਤ ਨੇ ਕੀ ਕੀਤਾ ਮੈਨੂੰ ਦਰਸ਼ਨ ਦੇ ਕੇ ਮੇਰੀ ਸੇਵਕਾਈ ਕਰ ਮੈਂ ਕਿਹਾ ਪ੍ਰਭੂ ਜੇ ਤੂੰ ਹੀ ਆ ਤੇ ਦੁਬਾਰਾ ਦਰਸ਼ਨ ਦੇ ਨਹੀਂ ਤੇ ਮੈਂ ਸ਼ੈਤਾਨ ਵੱਲੋਂ ਮੰਨੂੰਗਾ ਵੀ ਸ਼ੈਤਾਨ ਮੈਨੂੰ ਬੋਲ ਗਿਆ ਲੇਕਿਨ ਫਿਰ ਕੀ ਹੋਇਆ ਦੁਬਾਰਾ ਖੁਦਾ ਦੇ ਦੂਤ ਨੇ ਦਰਸ਼ਨ ਦੇ ਕੇ ਕਿਹਾ ਮੇਰੀ ਸੇਵਕਾਈ ਕਰ ਦੇਖੋ ਖੁਦਾ ਕੀ ਕਰਦਾ ਜਦੋਂ ਮੈਨੂੰ ਖੁਦਾ ਦੇ ਦੂਤ ਨੇ ਦਰਸ਼ਨ ਦਿੱਤਾ ਤੇ ਕੀ ਹੋਇਆ ਮੇਰਾ ਜੀਵਨ ਬਦਲਿਆ ਮੈਂ ਪਾਪੀ ਨਹੀਂ ਰਿਹਾ ਮੈਂ ਗਲਤ ਨਹੀਂ ਰਿਹਾ ਜਦੋਂ ਖੁਦਾ ਕਿਸੇ ਕੋਲ ਆਉਂਦਾ ਜਦੋਂ ਬਚਨ ਕਿਸੇ ਕੋਲ ਆਉਂਦਾ ਜੀਵਨ ਬਦਲਦਾ ਤੇ ਲੋਕੀ ਅਜੇ ਫੋਕੇ ਦਾਅਵੇ ਕਰੀ ਜਾਂਦੇ ਪਵਿੱਤਰ ਆਤਮਾ ਪਵਿੱਤਰ ਆਤਮਾ ਕਿਹੜਾ ਪਵਿੱਤਰ ਆਤਮਾ ਤੁਹਾਡੇ ਕੋਲ ਜੀਵਨ ਦਾ ਤੁਹਾਡਾ ਬਦਲਦਾ ਨਹੀਂ ਤੇ ਤੁਸੀਂ ਦਾਅਵਾ ਕਿਹੜਾ ਕਰ ਰਹੇ ਹੋ ਪਿੱਲਰ ਆਫ ਫਾਇਰ ਦਾ ਅੱਗ ਦੇ ਖੰਭੇ ਦਾ ਦਾਅਵਾ ਕਰ ਰਹੇ ਹੋ ਜਿਹਨੇ ਸਮੁੰਦਰ ਦੋ ਭਾਗ ਕਰਤੇ ਜਿਹਨੇ ਸ਼ਰਦਕ ਮੇਸ਼ਕ ਅਬਦਨਗੋ ਨੂੰ ਜਲਦੀ ਹੋਈ ਭੱਠੀ ਵਿੱਚੋਂ ਬਾਹਰ ਕੱਢਿਆ ਜਿਹਨੇ ਦਾਨੀ ਨੂੰ ਸ਼ੇਰਾਂ ਦੇ ਘੋਰਨੇ 'ਚੋਂ ਬਾਹਰ ਕੱਢਿਆ ਤੁਸੀਂ ਉਸ ਪਿੱਲਰ ਆਫ ਫਾਇਰ ਦਾ ਦਾਅਵਾ ਕਰ ਰਹੇ ਹੋ ਗਲਤ ਜੀਵਨ ਬਤੀਤ ਕਰਦੇ ਹੋਏ ਇਹਦਾ ਕੀ ਮਤਲਬ ਆ ਤੁਹਾਡੇ ਕੋਲ ਗਲਤ ਜੀਵਨ ਦਾ ਤੁਹਾਡੇ ਕੋਲ ਕੋਈ ਪਵਿੱਤਰ ਆਤਮਾ ਨਹੀਂ ਤੁਹਾਡੇ ਕੋਲ ਪਵਿੱਤਰ ਆਤਮਾ ਨਹੀਂ ਹੈ ਜਿਹਦੇ ਕੋਲ ਪਵਿੱਤਰ ਆਤਮਾ ਆ ਉਹ ਵਚਨਾਂ ਤੇ ਆਮੀਨ ਬੋਲੂਗਾ ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਜੋ ਕਿਹਾ ਗਿਆ ਉਸ ਤੇ ਆਮੀਨ ਬੋਲੂਗਾ ਪੂਰਾ ਲੀਲਾ ਖਾਊਗਾ ਇਹਨੂੰ ਕਹਿੰਦੇ ਨੇ ਪਵਿੱਤਰ ਆਤਮਾ ਦੇ ਕੰਮ ਤੇ ਜਿਹੜਾ ਬੰਦਾ ਵਚਨ ਦੇ ਵਿੱਚ ਭਰਿਆ ਹੋਊਗਾ ਉਹ ਪ੍ਰਾਰਥਨਾ ਵਿੱਚ ਰਹੂਗਾ ਖੁਦਾ ਦੀ ਅਨੋਇੰਟਿੰਗ ਵਿੱਚ ਰਹੂਗਾ ਉਹਦੇ ਮਸੇ ਵਿੱਚ ਰਹੂਗਾ ਸੰਸਾਰ ਦੇ ਕੰਮਾਂ ਦੇ ਨਾਲ ਸੰਸਾਰ ਦਾ ਮਿੱਤਰਚਾਰਾ ਕੀ ਆ ਪਰਮੇਸ਼ਵਰ ਦਾ ਵੈਰ ਆ ਲੇਕਿਨ ਜਿਹੜਾ ਕੋਈ ਸੰਸਾਰ ਦੇ ਨਾਲ ਮਿੱਤਰਚਾਰਾ ਰੱਖਦਾ ਆ ਉਹ ਪਰਮੇਸ਼ਵਰ ਦੇ ਯੋਗ ਨਹੀਂ ਆ ਜੇ ਤੁਸੀਂ ਬਸਮਾ ਲੈਂਦੇ ਹੋ ਤੇ ਫਿਰ ਤੁਸੀਂ ਮਰਦੇ ਹੋ ਜੇ ਤੁਸੀਂ ਮਰਦੇ ਹੋ ਫਿਰ ਸੰਸਾਰ ਨਾਲ ਤੁਹਾਡਾ ਕੋਈ ਲਿੰਕ ਨਹੀਂ ਹੈ ਫਿਰ ਤੁਸੀਂ ਖੁਦਾ ਵਿੱਚ ਚੱਲਦੇ ਹੋ ਕਿਉਂਕਿ ਬਚਨ ਕਹਿੰਦਾ ਜੇ ਆਪਣੀ ਕੋਈ ਜਾਨ ਨੂੰ ਬਚਾਉਂਦਾ ਆ ਤੇ ਉਹ ਆਪਣੀ ਜਾਨ ਨੂੰ ਕੀ ਕਰੂਗਾ ਗਵਾਊਗਾ ਲੇਕਿਨ ਜੇ ਤੁਸੀਂ ਆਪਣੀ ਜਾਨ ਖੁਦਾ ਵਾਸਤੇ ਦਿੰਦੇ ਹੋ ਤੇ ਖੁਦਾ ਤੁਹਾਡੀ ਰੱਖਿਆ ਕਰੂਗਾ ਇਸ ਕਰਕੇ ਅੱਜ ਕੀ ਆ ਪੂਰੇ ਸੰਸਾਰ ਦੇ ਵਿੱਚ ਯੇਸ਼ੂ ਮਸੀਹ ਦਾ ਪ੍ਰਚਾਰ ਹੋ ਰਿਹਾ ਕਿਉਂ ਹੋ ਰਿਹਾ ਇਸੇ ਕਰਕੇ ਹੋ ਰਿਹਾ ਵੀ ਜਿਹੜੇ ਉਹਦੇ ਵਾਅਦੇ ਆ ਉਹ ਸੱਚ ਆ ਆਮੀਨ ਲੋਕ ਕਹਿੰਦੇ ਆ ਵੀ ਸਾਡੇ ਕੋਲ ਪਵਿੱਤਰ ਆਤਮਾ ਹੈ ਤਾਂ ਹੀ ਤਾਂ ਸਾਡੇ ਦੁਆਰਾ ਕੰਮ ਹੁੰਦੇ ਆ ਠੀਕ ਆ ਜਿਹੜੇ ਕੰਮ ਖੁਦਾ ਕਰਦਾ ਆ ਉਹ ਖੁਦਾ ਇਸ ਕਰਕੇ ਕੰਮ ਕਰਦਾ ਖੁਦਾ ਆਪਣੀ ਦਇਆ ਨੂੰ ਪ੍ਰਗਟ ਕਰਦਾ ਹੈ ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਸਵਰਗ ਦੇ ਰਾਜ ਵਿੱਚ ਜਾਓਗੇ ਕਿਉਂਕਿ ਬਾਈਬਲ ਬਿਆਨ ਕਰਦੀ ਉਸ ਸਮੇਂ ਬਥੇਰੇ ਆਣਗੇ ਤੇ ਕਹਿਣਗੇ ਪ੍ਰਭੂ ਜੀ ਤੇਰੇ ਨਾਮ 'ਚ ਅਸੀਂ ਭੂਤ ਕੱਢੇ ਹੁਣ ਭੂਤ ਕੌਣ ਕੱਢਦੇ ਆ ਭੂਤ ਕਲੀਸਿਆ ਦੇ ਲੋਕ ਨਹੀਂ ਕੱਢਦੇ ਭੂਤ ਪਾਸਟਰ ਕੱਢਦੇ ਨੇ ਨਵੀ ਭਵਿੱਖਬਾਣੀਆਂ ਕਰਦੇ ਹੋ ਕਹਿੰਦੇ ਅਸੀਂ ਤੇਰੇ ਨਾਮ 'ਚ ਕੀ ਕੀਤੀ ਭਵਿੱਖਬਾਣੀਆਂ ਕੀਤੀਆਂ ਭਵਿੱਖਬਾਣੀਆਂ ਕੌਣ ਕਰਦਾ ਆ ਭਵਿੱਖਬਾਣੀਆਂ ਨਬੀ ਕਰਦੇ ਆ ਉਹ ਕਹਿੰਦਾ ਹੇ ਬਰਿਆਰੋ ਮੈਂ ਤੁਹਾਨੂੰ ਜਾਣਦਾ ਨਹੀਂ ਮੇਰੇ ਤੋਂ ਦੂਰ ਹੋ ਜਾਓ ਇਹ ਕਿਹਦੀ ਗੱਲ ਹੋ ਰਹੀ ਆ ਫਿਰ ਇਹ ਕਿਹੜੇ ਲੋਕ ਆ ਜਿਨ੍ਹਾਂ ਨੇ ਭੂਤ ਕੱਢੇ ਭਵਿੱਖਬਾਣੀਆਂ ਕੀਤੀਆਂ ਇਹ ਉਹ ਲੋਕ ਸੀ ਜਿਨ੍ਹਾਂ ਨੇ ਕੀ ਕੀਤਾ ਖੁਦਾ ਦੇ ਵਚਨ ਨੂੰ ਰੱਦਿਆ ਜਿੱਦਾਂ ਇਸਰਾਇਲ ਦੇ ਵਿੱਚ ਫੱਕੀ ਫਰੀਸੀਆਂ ਨੇ ਖੁਦਾ ਦੇ ਵਚਨ ਨੂੰ ਰੱਦਿਆ ਅੱਜ ਵੀ ਲੋਕ ਖੁਦਾ ਦੇ ਵਚਨ ਨੂੰ ਰੱਦੇ ਜੇ ਉਹਨਾਂ ਨੇ ਸੂਲੀ ਤੇ ਚੜਾਇਆ ਸੀ ਅੱਜ ਵੀ ਲੋਕੀ ਸੂਲੀ ਚੜਾਉਂਦੇ ਜੇ ਕੋਈ ਮਸੀਹ ਜੀਵਨ ਦੇ ਵਿੱਚ ਆਉਂਦਾ ਆ ਫਿਰ ਗਲਤ ਜੀਵਨ ਬਤੀਤ ਕਰਦਾ ਉਹ ਕੀ ਕਰਦਾ ਯੇਸ਼ੂ ਮਸੀਹ ਨੂੰ ਮਾਰਦਾ ਆ ਕੋੜੇ ਮਾਰਦਾ ਉਹਦੇ ਅੱਜ ਵੀ ਯੇਸ਼ੂ ਮਸੀਹ ਦੇ ਲਹੂ ਵਹਿ ਰਿਹਾ ਕਿਉਂ ਵਹਿ ਰਿਹਾ ਕਿਉਂਕਿ ਲੋਕਾਂ ਦਾ ਜੀਵਨ ਸਹੀ ਨਹੀਂ ਆ ਲੋਕੀ ਕੀ ਕਰਦੇ ਇਸਤੇਮਾਲ ਕਰਦੇ ਪ੍ਰਭੂ ਨੂੰ ਇਸਤੇਮਾਲ ਕਰਨ ਵਾਲੀ ਚੀਜ਼ ਖੁਦਾ ਵੀ ਖੁਦਾ ਜਿਹੜਾ ਪ੍ਰਭੂ ਯੇਸ਼ੂ ਮਸੀਹ ਇਸਤੇਮਾਲ ਕਰਨ ਵਾਲੀ ਚੀਜ਼ ਨਹੀਂ ਆ ਤੁਸੀਂ ਕਿਸੇ ਮਨੁੱਖ ਨੂੰ ਇਸਤੇਮਾਲ ਕਰ ਸਕਦੇ ਹੋ ਉਹ ਗੱਲ ਅਲੱਗ ਆ ਲੇਕਿਨ ਖੁਦਾ ਨੂੰ ਕੋਈ ਇਸਤੇਮਾਲ ਨਹੀਂ ਕਰ ਸਕਦਾ ਖੁਦਾ ਕੀ ਕਰਦਾ ਤੁਹਾਡੇ ਹਿਰਦਿਆਂ ਨੂੰ ਤੁਹਾਡੇ ਮਨ ਦੀਆਂ ਗੁਪਤ ਗੱਲਾਂ ਨੂੰ ਵੀ ਜਾਣਦਾ ਹੈ ਉਹ ਸਭ ਕੁਝ ਜਾਣਦਾ ਹੈ ਮਨੁੱਖ ਅੱਗੇ ਜਾ ਕੇ ਕਿੱਦਾਂ ਦਾ ਜੀਵਨ ਹੋਊਗਾ ਖੁਦਾ ਨੂੰ ਪਤਾ ਹਰ ਕਿਸੇ ਮਨੁੱਖ ਵਾਸਤੇ ਉਹ ਕਹਿੰਦਾ ਜਿਹੜਾ ਬੰਦਾ ਥੋੜੇ ਵਿੱਚ ਵਫ਼ਾਦਾਰ ਨਹੀਂ ਹੈ ਕਹਿੰਦਾ ਬੋਲੇ 'ਚ ਨਹੀਂ ਹੋ ਸਕਦਾ ਕਹਿੰਦਾ ਤੁਸੀਂ ਥੋੜੇ ਵਿੱਚ ਵਫ਼ਾਦਾਰ ਹੋਵੋ ਕਹਿੰਦਾ ਤੁਹਾਨੂੰ ਜ਼ਿਆਦਾ ਵੀ ਦਿੱਤਾ ਜਾਵੇਗਾ
अज नहीं आ लोकी उस थोड़िया गल्लां नूं नहीं संभाल सकते जे स्टार्टिंग विच जिहड़े हुक्म ने खुदा दे उहनां नूं नहीं मानदे ते फिर कहिंदे जी असीं ज़्यादा विच वफादार होणा किस तरह तुसीं वफादार हो सकदे तुहानूं तां अपने प्यो दी पछाण नहीं आ ते तुसीं किस तरह दावा करदे अपने प्यो दे घर दे विच वारिस बणना फिर तुसीं वारिस नहीं बण सकदे वारिस उही बणूगा जिहदे नाम रिश्ती होई आ जिहदे नाम की आ रिश्ती कराई जांदी जे मतलब कोई प्यो अपने मुंडे दे नाम उहदे जमीन करनी उह रिश्ती करवा के दिंदा उहनूं उह कहिंदा मेरा मुंडा आ उहनूं हिस्सा दित्ता जावे मेरा ठीक है ना उहदे नाम जगह कीती जांदी आ लेकिन की आ उह तों प्रमाण हुंदा आ प्रमाण कहदा हुंदा वी मैं इह मेरा पिता आ हुण साडे कोल प्रमाण नहीं हैगा जिहड़े लोकां कोल प्रमाण नहीं आ उह खुदा दे राज च नहीं जाणगे बाइबल ने साफ बयान कीता अज की आ मसीह जीवन लोकां दा खतम हो चुकिआ मसीह जीवन विच लोकां दे जान नहीं आ मसीह जीवन के लोगों के की है हॉलीवुड बॉलीवुड बढ़ गया आ संसार की चीज़ा बढ़ गई मैं अपने मुंडे का विवाह करना मैं कनेडा भेजना यह तो चली जाना आ लेकिन खुदा का वचन की कहना मेरे राज की भाल कर कहना यह सब चीज़ा कहना तेरे पिछे पिछे आके तेन मिलनगिया नबी ने कहा आ कहना सब तो वड्डी चंगयाई की है सब तो वड्डा गिफ्ट की है कहना जिस दिन तुम यीशु मसीह के नाम से बसमा लेंदे हो कहते सब तो वड्डी दात तुम यही मिल जाती है तुम सच्चाई का पता लगता तुम की मिल जाता भारे मुल का मोती जिदे को भारे मुल का मोती आ मैं तुम्हें दसिया अज तो 6 महीने पहला मैं बहरों वीजा आ रहा है 50,000 सैलरी मिलेगी तुम बहर आ जाओ साडा खर्चा टोटल मैं क्या मैं बिल्कुल नहीं आऊँगा कहते 6 घंटे ड्यूटी है मैं 6 घंटे भावे 2 घंटे मैं बिल्कुल नहीं आऊँगा मैं खुदा की सेवक ही करता मैं पैसे ना कोई मतलब नहीं फिर एक मिशनर चर्च में मैं ऑफर आया कहते 80 to 90,000 रुपया चर्च में दशमांश आता चंदा आता आ उत्थे की एक पादरी की लोड़ आके सेवा करो अपना 50-50 मैं क्या ना मैं 50 चाहिए ना मैं पूरा चाहिए मैं क्या ताडा काम तुम करो मैं मैं जो खुदा ने सेवकई सौंपी आ जी साड़ी सेवकई आ भाई विलियम मैरी ब्रैनम की यह सेवकई वचन की सेवकई है पैसे की सेवकई नहीं असं करते असं कहदी सेवकई करते हैं वचन की सेवकई लोगों के जीवनों कि जोड़ना आ खुदा के वचन के नाल जोड़ना आ अपने नाल नहीं जोड़ना जे मैं अपने नाल जोड़ना आ तो फिर मैं परमेश्वर के वलों नहीं हाँ यीशु मसीह ने की किया यीशु मसीह ने हरेक नूं वचन के नाल जोड़िया और यीशु मसीह जो धरती से आया उन्हें अपने आप को वड्याई नहीं दी की कहता सहता जो मैं पिता को वेखते नहीं तो कह सकता मैं इदा कर दूंगा मैं कुछ नहीं किया उन्हें कोई घमंड वाली कोई इस तरह की गल नहीं की प्रभु हमेशा हलीम बनया रहा वह कहता जो मैं पिता को वेखते हुए करता उही करता है और जिदा असं यूसुफ बारे पढ़ते हैं उत्पत्ति में यूसुफ को जो भरावान ने वेचता 17 साल की उम्र च की होया यूसुफ वेचा गया वेचया गया उदो की होया पोतीफर दी तीवी दे द्वारा जेल में चला गया 30 साल तक वो जेल दे विच रहा लेकिन जो 30 साल का होया उदे बाद की होया उनू राजपाठ मिलया ते उन्हें की कहा जिहड़ा राजा सीगा राजे नू भी अपना सपना दसिया सपने विच की कहिंदा कहिंदा मैनू परमेश्वर ने यह चीज़ा प्रगट की उन्हें यह नहीं कहा भी देख ला मैं तेनू सपना दसिया मेरे तो वधिया बुद्धमान कोई नहीं है कहिंदा राजन कहिंदा तू अपने लिए कोई बुद्धमान बंदा लभ ला फिर भी उन्हें अपने जिदे अंदर पवित्र आत्मा ना वो कदे अपने नूं वड्याई नहीं दिंदा अज सेवक लोग की करते अज मसीह लोग की करते अपने आप नूं कहिंदे मैं भूत कढ़ते देखिया मैं प्रार्थना की इदां हो गया तेरे अंदर कुछ नहीं आ नबी ने कहा तुसी कुछ नहीं हो जो कुछ भी करता पवित्र आत्मा करता कोई पास्टर किसी का भूत नहीं कर सकता कोई पास्टर किसी नूं बरकत नहीं दे सकता सब कुछ पवित्र आत्मा का जे खुदा वंद ने धरती से आके अपने आप नूं वड्याई नहीं दित्ती फिर अज दे सेवक लोग क्यों वड्याई दिंदे अज दे लोग अपने आप नूं क्यों वड्याई दिंदे वड्याई किनूं देनी आ वड्याई इक्को नूं देनी आ जिदा नाम की आ प्रभु यीशु मसीह इसे नूं वड्याई दो होर किसे नूं वड्याई ना दो ठीक आ एक सेवक द्वारा काम हुंदे आ उह आदर दे योग हैगा आ ठीक है ना यही हूँ तुम खुदा छड़ के तो सेवक नहीं कहोगे अजकल के सेवक भी देख लो कि किसी घर खाना जाना बकरा बनाना है मुर्गा बनाना लहता रिस्पैक्ट नहीं करिए खुदा बकरे के मुर्गे नहीं सिखाता लोगों के घर जो की होया जो माता पिता को मिलना है वह कहना तेरे माता के पिता तेन मिलना है वह की कहना कहना जो वचन से चलता वही मेरा माता के पिता है ठीक है ना जो बंदा वचन से चलता है उही ता अपना है जो कोई बंदा वचन से नहीं चलता वह ता अपना नहीं है तुम धोखा दूगा लेकिन की आ मसीह ताडा अपना है मसीह कौन आ मसीह साडा पिता आ जिहदे कोल असीं जाणा आ ते हुण यीशु मसीह इस समय कित्थे आ ना तो इसराइल दे विच आ यीशु मसीह अज अपने वचन दे विच आ लोकी दावा करदे हो इसराइल दे विच बैठा बहुत लोग बोलदे ने इसराइल च बैठा उपर बैठा थल्ले बैठा मैं कहना यीशु मसीह अपने वचन विच बैठा है ते जिहदे विच वचन आ ओह बंदा ओहदे ओहदे कोल पवित्र आत्मा जिहड़ा बंदा जिहदे विच वचन चला गया वचन नूं जिहने पहन लिया जिहदे विच वचन ने देह लै ली आ ओह की आ हुण ओह की गर्भवती हो गया जिहदे विच वचन चले जांदा आ ओह की करदा फिर बच्चे पैदा करदा जे तुसीं मसीह दे विच हो तां तुसीं खुदा दे काम करोगे तुसीं खाली नहीं बैठोगे लेकिन अज लोकी दावा करदे होए वी खाली बैठे अपना जीवन ही नहीं सुधरदा दूजिआं दा की सुधारनगे लोकी की करदे ठोकर दा कारण बणदे किहदे वास्ते बणदे आ संसार दे लोकां दे वास्ते
ਉਹ ਕਹਿੰਦੇ ਕੋਈ ਗੱਲ ਨਹੀਂ ਇਹਦੀ ਤਾਂ ਗਲਤੀ ਨਹੀਂ ਆ, ਇਹ ਸਭ ਕੁਛ ਕਰਦੀ ਹੈ, ਭੈਣੇ ਸਭ ਕੁਛ ਕਰਦਾ, ਕੋਈ ਅਸੀਂ ਵੀ ਕਰਦੇ ਹਾਂ ਕੀ ਫਰਕ ਆ, ਇਹ ਨਹੀਂ ਆ। ਇੱਕ ਫਰਕ ਹੋਣਾ ਚਾਹੀਦਾ ਮਸੀਹ ਜੀਵਨ ਵਿੱਚ ਅਤੇ ਸੰਸਾਰ ਦੇ ਜੀਵਨ ਵਿੱਚ, ਸਾਡੀ ਪਛਾਣ ਕਿੱਦਾਂ ਹੋਊਗੀ? ਤਾਂ ਹੀ ਖੁਦਾ ਨੇ ਕਿਹਾ ਵੀ ਬਾਹਰੋਂ ਵੀ ਮਸੀਹ ਬਣੋ, ਅੰਦਰੋਂ ਵੀ। ਕਦੇ ਇਹ ਨਹੀਂ ਵੀ ਅਸੀਂ ਅੰਦਰੋਂ ਮਸੀਹ ਬਣਨਾ ਬਾਹਰੋਂ ਮਸੀਹ ਨਹੀਂ, ਬਾਹਰੋਂ ਵੀ ਅਤੇ ਅੰਦਰੋਂ ਵੀ। ਜਿਹੜੀ ਮੂਸਾ ਦੀ ਕਿਸ਼ਤੀ ਸੀ, ਜਿਹੜੀ ਮੂਸਾ ਦੀ ਟੋਕਰੀ ਸੀ, ਉਹਦੀ ਮਾਂ ਨੇ ਲਿਪੀ ਸੀਗੀ, ਉਹ ਬਾਹਰੋਂ ਅਤੇ ਅੰਦਰੋਂ ਲਿਪੀ ਗਈ ਸੀ। ਕਾਹਦੇ ਨਾਲ? ਰਾਲ ਦੇ ਨਾਲ ਲਿਪੀ ਸੀਗੀ। ਅੱਜ ਸਾਡਾ ਜੀਵਨ ਵੀ ਖੁਦਾ ਦੇ ਵਚਨ ਦੇ ਨਾਲ ਬਾਹਰੋਂ ਅਤੇ ਅੰਦਰੋਂ ਲਿਪਿਆ ਹੋਣਾ ਚਾਹੀਦਾ, ਤਾਂ ਕਿ ਸੰਸਾਰ ਦਾ ਪਾਣੀ ਕੀ ਹੋਵੇ ਸਾਡੇ ਅੰਦਰ ਨਾ ਆਵੇ। ਸੰਸਾਰ ਦਾ ਪਾਣੀ ਕੀ? ਸੰਸਾਰ ਦੇ ਕੰਮ, ਸੰਸਾਰ ਦਾ ਪਾਣੀ ਆ। ਅਤੇ ਇਹ ਸੰਸਾਰ ਦੇ ਪਾਣੀ 'ਚ ਤੁਸੀਂ ਤਾਂ ਹੀ ਤੈਰ ਸਕਦੇ ਹੋ ਜੇ ਕਿਸ਼ਤੀ ਵਿੱਚ ਬੈਠੇ ਹੋਵੋਗੇ। ਜੇ ਖੁਦਾ ਦੇ ਵਚਨ ਦੀ ਕਿਸ਼ਤੀ 'ਚ ਤੁਸੀਂ ਬੈਠੇ ਨਹੀਂ ਹੋ, ਜੇ ਤੁਹਾਨੂੰ ਚੱਪੂ ਨਹੀਂ ਚਲਾਉਣਾ ਤਾਂ ਚੱਪੂ ਕੀ ਆ? ਪ੍ਰਾਰਥਨਾ ਕਰਨਾ, ਚੱਪੂ ਚਲਾਉਣਾ ਆ। ਜੇ ਤੁਸੀਂ ਮੰਨ ਲਓ ਮਸੀਹ ਦੇ ਵਚਨ ਵਿੱਚ ਬੈਠੇ ਵੀ ਹੋ, ਜੇ ਤੁਹਾਨੂੰ ਚੱਪੂ ਨਹੀਂ ਚਲਾਉਣਾ ਆ ਰਿਹਾ, ਤੁਹਾਡੀ ਕਿਸ਼ਤੀ ਅੱਗੇ ਨਹੀਂ ਵਧੂਗੀ। ਜੇ ਤੁਸੀਂ ਪ੍ਰਾਰਥਨਾ ਨਹੀਂ ਕਰਦੇ, ਵਚਨਾਂ 'ਤੇ ਨਹੀਂ ਚੱਲਦਾ, ਫਿਰ ਤੁਹਾਡਾ ਜੀਵਨ ਅੱਗੇ ਨਹੀਂ ਵਧੂਗਾ। ਲੇਕਿਨ ਜੀਵਨ ਅੱਗੇ ਉਦੋਂ ਹੀ ਵੱਧਦਾ ਆ ਜਦੋਂ ਤੁਸੀਂ ਕੀ ਕਰਦੇ ਹੋ? ਵਚਨ ਦੇ ਅਨੁਸਾਰ ਜੀਵਨ ਬਤੀਤ ਕਰਦੇ ਹੋ। ਜੇ ਖੁਦਾਵੰਦ ਕਹਿੰਦਾ ਆ ਤੂੰ ਇਸ ਤਰ੍ਹਾਂ ਦੇ ਕੱਪੜੇ ਪਾਉਣੇ, ਤੂੰ ਇਸ ਤਰ੍ਹਾਂ ਦਾ ਖਾਣਾ ਆ, ਤੂੰ ਇਸ ਤਰ੍ਹਾਂ ਦਾ ਪੀਣਾ ਆ, ਤੂੰ ਮੇਰੇ ਵਚਨ ਦੇ ਅਨੁਸਾਰ ਜੀਵਨ ਬਤੀਤ ਕਰਨਾ, ਤਾਂ ਇਹ ਨਹੀਂ ਕਹਿਣਾ ਪ੍ਰਭੂ ਜੀ ਨਹੀਂ ਮੈਂ ਇੱਦਾਂ ਨਹੀਂ ਕਰਨਾ। ਮੂਸਾ ਨੇ ਵੀ ਕਿਹਾ ਸੀਗਾ, ਮੂਸਾ ਨੇ ਕਿਹਾ ਸੀ ਠੀਕ ਆ ਪ੍ਰਭੂ ਜੇ ਤੂੰ ਜੁੱਤੀ ਕਹਿੰਦਾ ਮੈਂ ਆਪਣੀ ਜੁੱਤੀ ਲਾਣਾ। ਲੇਕਿਨ ਜਿਹੜਾ ਬਲਿਆਮ ਸੀਗਾ, ਬਲਿਆਮ ਨੇ ਕੀ ਕੀਤਾ? ਜਦੋਂ ਪ੍ਰਭੂ ਨੇ ਇੱਕ ਵਾਰ ਉਹਨੂੰ ਮਨਾ ਕਰਤਾ ਵੀ ਤੂੰ ਇਸਰਾਇਲੀ ਲੋਕਾਂ ਨੂੰ ਸ਼ਰਾਬ ਨਹੀਂ ਦੇਣਾ, ਤੇ ਬਲਿਆਮ ਨੇ ਕੀ ਕੀਤਾ? ਬਲਿਆਮ ਫਿਰ ਗਿਆ। ਬਲਿਆਮ ਨੂੰ ਚਾਹੀਦਾ ਸੀਗਾ ਵੀ ਜਦੋਂ ਪਹਿਲੀ ਵਾਰ ਮਨਾ ਕਰ ਦਿੱਤਾ ਗਿਆ ਤਾਂ ਠੀਕ ਆ ਪ੍ਰਭੂ ਜੀ ਤੂੰ ਕਿਹਾ, ਲੇਕਿਨ ਕੀ ਸੀਗਾ? ਬਲਿਆਮ ਨੇ ਇਸ ਤਰ੍ਹਾਂ ਨਹੀਂ ਕੀਤਾ। ਅੱਜ ਕਈਆਂ ਲੋਕਾਂ ਦੇ ਜੀਵਨ ਕੀ ਬਣ ਗਏ ਆ? ਬਲਿਆਮ ਵਰਗੇ ਬਣ ਗਏ। ਲੋਕੀ ਕੀ ਕਰਦੇ ਆ? ਬਲਿਆਮ ਦੀ ਸਿੱਖਿਆ 'ਤੇ ਚੱਲਦੇ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਰੀ ਉਮਰ ਪਈ ਆ, ਮਾਫ਼ੀ ਮੰਗ ਲਾਂਗੇ, ਕੋਈ ਗੱਲ ਨਹੀਂ, ਐਸ਼ ਵੀ ਕਰਨੀ ਹੈ ਜ਼ਿੰਦਗੀ ਵਿੱਚ। ਜੇ ਤੁਸੀਂ ਐਸ਼ ਕਰਨੀ ਹੈ ਫਿਰ ਤੁਸੀਂ ਕਰ ਸਕਦੇ ਹੋ, ਫਿਰ ਤੁਸੀਂ ਮਸੀਹ ਹੋਣ ਦਾ ਦਾਅਵਾ ਨਾ ਕਰੋ। ਇਸ ਕਰਕੇ ਅੱਜ ਲੋਕਾਂ ਦੇ ਜੀਵਨ ਕੀ ਹੋ ਗਏ? ਕਰਪਟ ਹੋ ਚੁੱਕੇ ਆ ਲੋਕਾਂ ਦੇ ਜੀਵਨ। ਪੀਣਾ ਵਿੱਚ ਖੁਦਾ ਨਹੀਂ ਹੁੰਦਾ, ਖੁਦਾ ਕਿੱਥੇ ਹੁੰਦਾ ਆ? ਖੁਦਾ ਹਮੇਸ਼ਾ ਆਪਣੇ ਵਚਨ ਵਿੱਚ ਹੁੰਦਾ। ਉਹਨੇ ਕਿਹਾ ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਆ, ਕਹਿੰਦਾ ਉਸ ਥਾਂ ਦੇ ਵਿੱਚ ਮੈਂ ਹਾਜ਼ਰ ਹਾਂ। ਅੱਜ ਕੋਈ ਲੱਖ ਦੀ ਭੀੜ ਆ, ਲੱਖ ਦੀ ਭੀੜ 'ਚ ਖੁਦਾ ਨਹੀਂ ਆ। ਨਬੀ ਨੇ ਕਿਹਾ ਆ ਵੀ ਮੈਂ ਪੰਜ ਜਣਿਆਂ ਨੂੰ ਬਚਾ ਲਵਾਂ, ਪੰਜ ਜਣਿਆਂ 'ਚ ਪ੍ਰਚਾਰ ਕਰ ਲਵਾਂ, ਕਹਿੰਦਾ ਇੰਨੇ ਹੀ ਬਹੁਤ ਆ, ਕਹਿੰਦਾ ਮੈਂ ਕੰਧਾਂ ਨੂੰ ਪ੍ਰਚਾਰ ਕਰੂੰਗਾ। ਠੀਕ ਹੈ ਨਾ? ਇਹ ਹੁੰਦਾ ਮਸੀਹ ਜੀਵਨ, ਲੋਕ ਬਚਣੇ ਚਾਹੀਦੇ ਸਾਡੇ ਪ੍ਰਚਾਰ ਦੇ ਦੁਆਰਾ। ਲੇਕਿਨ ਲੋਕ ਕੀ ਕਰਦੇ? ਚੰਗਿਆਈਆਂ ਲੈ ਕੇ ਚਲੇ ਜਾਂਦੇ ਆ। ਚੰਗਿਆਈ ਠੀਕ ਆ, ਚੰਗਿਆਈ ਵੀ ਖੁਦਾ ਵੱਲੋਂ ਹੁੰਦੀ ਆ, ਲੇਕਿਨ ਜੀਵਨ ਬਚਾਉਣਾ ਬਹੁਤ ਜ਼ਰੂਰੀ ਆ। ਇੱਕ ਰੂਹ ਨੂੰ ਖੁਦਾ ਦੇ ਕੋਲ ਲੈ ਕੇ ਆਉਣਾ, ਭਾਈ ਬ੍ਰਹਿਨਮ ਨੇ ਕਿਹਾ, ਸਤਵੇਂ ਦੂਤ ਨੇ, ਕਹਿੰਦੇ ਇੱਕ ਰੂਹ ਦੀ ਕੀਮਤ 10,000 ਸੰਸਾਰ ਤੋਂ ਵੀ ਜ਼ਿਆਦਾ ਆ। ਅਤੇ ਇਹਦਾ ਮਤਲਬ ਦੇਖ ਲਓ, 10,000 ਸੰਸਾਰ ਕਿੰਨੇ ਹੁੰਦੇ? ਕਿੰਨਾ ਕੀਮਤੀ ਹੈ ਇੱਕ ਰੂਹ ਦੀ ਕੀਮਤ। ਅਤੇ ਅੱਜ ਲੋਕਾਂ ਨੇ, ਅੱਜ ਸੇਵਕ ਲੋਕਾਂ ਨੇ ਅੱਜ ਇੱਕ ਰੂਹ ਦੀ ਕੀਮਤ ਨੂੰ ਕੀ ਬਣਾਤਾ? ਇੱਕ ਕੂੜਾ ਬਣਾਤਾ। ਕੋਈ ਮਤਲਬ ਨਹੀਂ ਉਹਨਾਂ ਨੂੰ, ਉਹਨਾਂ ਨੂੰ ਸੀ ਪੈਸਾ ਚਾਹੀਦਾ, 10,000 ਦੇ ਦੇ, 20,000 ਦੇ ਦੇ, ਜੇ ਨਹੀਂ ਦਿੱਤਾ ਨਾ ਦੇਖੀ ਤੇਰੇ ਘਰ 'ਚ ਕੀ ਹੋ ਜਾਊਗਾ। ਇਹ ਕੀ ਗੱਲ ਆ? ਇਹ ਕਿੱਥੇ ਲਿਖਿਆ ਆ ਵੀ ਤੁਸੀਂ 20,000 ਦੇ ਦਿਓ, 50,000 ਦੇ ਦਿਓ, ਤੁਹਾਡੇ ਘਰ 'ਚ ਸ਼ਰਾਬ ਆ ਜਾਊਗਾ? ਬਚਨ 'ਚ ਤਾਂ ਕਿਤੇ ਵੀ ਲਿਖਿਆ? ਬਚਨ ਦੇ ਵਿੱਚ ਸਿਰਫ ਦਸ਼ਮਾਂਸ਼ ਦਾ ਹੁਕਮ ਆ ਜਾਂ ਭੇਟਾਂ ਦਾ ਹੁਕਮ ਆ, ਇਸ ਤੋਂ ਇਲਾਵਾ ਕੋਈ ਹੁਕਮ ਨਹੀਂ ਬਾਈਬਲ ਦੇ ਵਿੱਚ। ਪੂਰੀ ਬਾਈਬਲ ਵਿੱਚ ਦਸ਼ਮਾਂਸ਼ ਅਤੇ ਭੇਟਾਂ ਤੋਂ ਇਲਾਵਾ ਕੋਈ ਹੁਕਮ ਨਹੀਂ। ਠੀਕ ਆ, ਜੇ ਤੁਸੀਂ 10,000 ਕਮਾਉਂਦੇ, 1,000 ਰੁਪਇਆ ਦਿਓ, ਜੇ ਤੁਸੀਂ ਕੋਈ ਭੇਟ ਦੇਣਾ ਚਾਹੁੰਦੇ ਚਾਹੇ 1,00,000 ਰੁਪਏ ਦੇ ਦਿਓ, ਭਾਵੇਂ ਜੋ ਮਰਜ਼ੀ, ਉਹ ਤੁਹਾਡੀ ਖੁਦ ਦੀ ਮਰਜ਼ੀ ਆ। ਲੇਕਿਨ ਇਹ ਜ਼ਬਰਦਸਤੀ ਵਾਲਾ ਕੰਮ ਨਹੀਂ ਹੈ ਵੀ ਮੈਨੂੰ ਇੰਨੇ 1,000 ਰੁਪਏ ਦੇ ਦਿਓ, ਜੇ ਤੂੰ ਨਹੀਂ ਦੇਗਾ ਦੇਖਿਆ ਤੇਰੇ ਨਾਲ ਇੱਦਾਂ ਹੋ ਜਾਊਗਾ। ਇਹ ਕੀ ਆ? ਬਲਿਆਮ ਦੀ ਸਿੱਖਿਆ। ਅਤੇ ਅੱਜ ਐਂਡ ਟਾਈਮ ਮੈਸੇਜ ਦੇ ਵਿੱਚ ਵੀ ਬਲਿਆਮ ਦੀ ਸਿੱਖਿਆ ਕੰਮ ਕਰ ਰਹੀ ਆ। ਅਤੇ ਇਹੋ ਜਿਹੇ ਲੋਕਾਂ ਨੂੰ ਖੁਦਾ ਬਖਸ਼ੂਗਾ ਨਹੀਂ, ਕਿਉਂਕਿ ਬਾਈਬਲ ਬਿਆਨ ਕਰਦੀ ਉਹਨੇ ਕਿਸ ਨੂੰ ਨਹੀਂ ਬਖਸ਼ਿਆ। ਪਵਿੱਤਰ ਬਾਈਬਲ ਦਾ ਮਤਲਬ ਹੈ ਜੋ ਕਿਹਾ ਗਿਆ ਆਮੀਨ। ਇੱਥੇ ਜੇ ਕੋਈ ਨਬੀਆਂ ਨੇ ਗਲਤੀਆਂ ਕੀਤੀਆਂ, ਦਾਊਦ ਨੇ ਗਲਤੀ ਕੀਤੀ, ਕੁੜੀ ਨੂੰ ਨਾਉਂਦੇ ਹੋਏ ਦੇਖ ਲਿਆ ਸੀ, ਉਹ ਵੀ ਲਿਖਿਆ ਗਿਆ, ਉਹਦੀ ਸਜ਼ਾ ਵੀ ਮਿਲੀ, ਕੋਈ ਮਾਫ਼ੀ ਨਹੀਂ ਮਿਲੀ। ਖੁਦਾਵੰਦ ਕਿਸ ਨੂੰ ਨਹੀਂ ਬਖਸ਼ਦਾ? ਜਿਹੜਾ ਬੰਦਾ ਉਹਦੇ ਵਚਨ 'ਚ ਨਹੀਂ ਚੱਲਦਾ ਉਹ ਆਊਟ ਕਰ ਦਿੰਦਾ ਉਸ ਬੰਦੇ ਨੂੰ। ਮੈਂ ਤੁਹਾਨੂੰ ਦੱਸਿਆ ਪਿਛਲੀ ਵਾਰ ਪ੍ਰਚਾਰ 'ਚ ਦੱਸਿਆ ਸੀ, ਜਿਹੜੀ ਦੌੜ ਲੱਗਦੀ ਆ ਮੈਰਾਥਨ ਦੀ, ਜਦੋਂ ਦੌੜ ਲੱਗ ਗਈ, ਦੌੜ ਦੇ ਵਿੱਚ ਜਿਹੜਾ ਬੰਦਾ ਫਸਟ ਨਹੀਂ ਆਉਂਦਾ, ਜਿਹੜਾ ਜਿੱਤ ਜਾਂਦਾ ਜਾਂ ਲੰਗੜੇ ਲੂਲੇ ਦੌੜ 'ਚ ਦਾਖਲ ਨਹੀਂ ਹੋ ਸਕਦੇ। ਅੱਜ ਲੋਕ ਕੀ ਆ? ਲੰਗੜੇ ਲੂਲੇ ਆ। ਮਸੀਹ ਜੀਵਨ ਸਰੀਰ 'ਚ ਲੰਗੜੇ ਲੂਲੇ ਹੋਵਾਂਗੇ ਚੱਲ ਜੂਗਾ, ਲੇਕਿਨ ਆਤਮਾ ਦੇ ਵਿੱਚ ਅੰਨੇ ਕਾਣੇ ਤੁਸੀਂ ਨਹੀਂ ਹੋਣੇ ਚਾਹੀਦੇ, ਆਤਮਾ ਦੇ ਵਿੱਚ ਪਰਫੈਕਟ ਹੋਣੇ ਚਾਹੀਦੇ। ਜਿਹੜਾ ਬੰਦਾ ਆਤਮਾ 'ਚ ਪਰਫੈਕਟ ਆ ਉਹੀ ਬੰਦਾ ਖੁਦਾ ਦੇ ਰਾਜ ਦੇ ਵਿੱਚ ਜਾਊਗਾ। ਲੇਕਿਨ ਅੱਜ ਕੀ ਆ? ਲੋਕ, ਅੱਜ ਲੋਕਾਂ ਦੇ ਕੋਲ ਸਹੀ ਸਿਸਟਮ ਨਹੀਂ ਆ, ਲੋਕਾਂ ਨੂੰ ਪਤਾ ਨਹੀਂ ਆ ਖੁਦਾ ਦਾ। ਲੋਕ ਕੀ ਕਰਦੇ? ਆਪਣੇ ਫਾਇਦੇ ਵਾਸਤੇ ਪ੍ਰਭੂ ਯਿਸੂ ਮਸੀਹ ਨੂੰ ਇਸਤੇਮਾਲ ਕਰਦੇ। ਇਹੋ ਜਿਹੇ ਲੋਕਾਂ ਨੂੰ ਖੁਦਾ ਪਸੰਦ ਨਹੀਂ ਕਰਦਾ। ਖੁਦਾ ਕਿਹਨੂੰ ਪਸੰਦ ਕਰਦਾ? ਜਿਹੜਾ ਵਚਨ ਦੀ ਆਗਿਆਕਾਰੀ ਕਰਦਾ, ਜਿੱਦਾਂ ਯੂਸਫ ਨੇ ਕੀ ਕੀਤਾ। ਯੂਸਫ ਨੇ ਵਚਨ ਦੀ ਆਗਿਆਕਾਰੀ ਕੀਤੀ ਜਦੋਂ ਜੇਲ੍ਹ ਵਿੱਚ ਰਿਹਾ। 17 ਦੀ ਉਮਰ ਤੋਂ ਲੈ ਕੇ 30 ਦੀ ਉਮਰ ਤੱਕ 13 ਜੇਲ੍ਹ 'ਚ ਰਿਹਾ, ਉਹਨੇ ਕਦੇ ਖੁਦਾ ਨੂੰ ਤਾਨਾ ਮੀਣਾ ਨਹੀਂ ਮਾਰਿਆ। ਜਿਹੜਾ ਅਯੂਬ ਨਬੀ ਸੀਗਾ, ਅਯੂਬ ਨਬੀ ਨੇ ਕਦੇ ਵੀ ਖੁਦਾ ਨੂੰ ਗਲਤ ਨਹੀਂ ਬੋਲਿਆ। ਉਹ ਕਹਿੰਦਾ ਪ੍ਰਭੂ ਜੀ ਤੂੰ ਦਿੱਤਾ, ਤੂੰ ਲੈ ਲਿਆ, ਤੇਰੀ ਵਡਿਆਈ ਹੋਵੇ। ਅੱਜ ਲੋਕ ਕੀ ਕਰਦੇ ਆ? ਜੇ 4 ਬਰਕਤਾਂ ਮਿਲ ਗਈਆਂ, ਪ੍ਰਭੂ ਜੀ ਤੂੰ ਮਹਾਨ
ਜਦੋਂ ਭਾਈ ਬ੍ਰਹਮ ਆਪਣੀ ਸੇਵਕਾਈ ਕਰਦੇ ਸੀਗੇ ਉਹਨਾਂ ਦੇ ਜੀਵਨ 'ਚ ਬੜੇ ਦੁੱਖ ਆਏ, ਉਹਨਾਂ ਦੀ ਬੇਟੀ ਦੀ ਡੈਥ ਹੋ ਗਈ, ਉਹਨਾਂ ਦੀ ਪਤਨੀ ਡੈਥ ਹੋ ਗਈ, ਲੇਕਿਨ ਉਹਨਾਂ ਨੇ ਕਦੇ ਵੀ ਖੁਦਾ ਦੇ ਵਚਨ ਤੋਂ ਬਾਹਰ ਨਹੀਂ ਗਏ। ਉਹਨਾਂ ਨੇ ਹਮੇਸ਼ਾ ਵਚਨ ਦੀ ਸੇਵਕਾਈ ਕੀਤੀ। ਉਹਨਾਂ ਨੇ ਕਿਹਾ ਖੁਦਾ ਜੋ ਤੂੰ ਕਹੇਂਗਾ ਮੈਂ ਉਹੀ ਕਰੂੰਗਾ। ਇਹਨੂੰ ਕਹਿੰਦੇ ਨੇ ਖੁਦਾ ਦਾ ਜੀਵਨ, ਪਵਿੱਤਰ ਆਤਮਾ ਪਾਇਆ ਹੋਇਆ ਮਨੁੱਖ। ਫਿਰ ਅਸੀਂ ਦਾਅਵਾ ਕਰਦੇ ਜੀ ਮੈਂ ਪਵਿੱਤਰ ਆਤਮਾ ਪਾਇਆ। ਮੈਨੂੰ ਨਹੀਂ ਸਮਝ ਲੱਗੀ ਅੱਜ ਤੱਕ ਇੰਨੇ ਸਾਲ ਹੋ ਗਏ ਵੀ ਤੁਸੀਂ ਕਿਹੜਾ ਪਵਿੱਤਰ ਆਤਮਾ ਪਾ ਲਿਆ, ਜਿਹੜਾ ਤੁਹਾਡੇ ਤੋਂ ਗਲਤ ਕੰਮ ਵੀ ਕਰਾਈ ਜਾਂਦਾ, ਸਭ ਕੁਛ ਕਰਾਈ ਜਾਂਦਾ, ਇਹ ਫਿਰ ਪਵਿੱਤਰ ਆਤਮਾ ਨਹੀਂ ਆ। ਬ੍ਰਦਰ ਅਤੇ ਸਿਸਟਰ, ਬਿਲਕੁਲ ਮੈਂ ਇਸ ਚੀਜ਼ ਦੀ ਮਾਫ਼ੀ ਚਾਹੁੰਦਾ, ਇਹ ਕੀ ਹੈ? ਸ਼ੈਤਾਨ ਦਾ ਆਤਮਾ ਆ ਤੁਹਾਡੇ ਵਿੱਚ, ਇਹ ਪਵਿੱਤਰ ਆਤਮਾ ਨਹੀਂ ਹੈ। ਪਵਿੱਤਰ ਆਤਮਾ ਕੀ ਕਰਦਾ? ਜੀਵਨ ਨੂੰ ਬਦਲਦਾ। ਜਿੱਦਾਂ ਗਿਦਾਉਨ ਦੇ ਕੋਲ ਆਇਆ, ਗਿਦਾਉਨ ਦਾ ਜੀਵਨ ਬਦਲਿਆ, ਉਹਨੂੰ ਕਿਹਾ ਕਹਿੰਦਾ ਜਾ, ਕਹਿੰਦਾ ਫਲਿਸਤੀਨ ਨਾਲ ਜਾ ਕੇ ਲੜ। ਉਹ ਕਿਸੇ ਪਵਿੱਤਰ ਆਤਮਾ ਸੀਗਾ। ਪਵਿੱਤਰ ਆਤਮਾ ਕੀ ਕਰਦਾ? ਜੀਵਨ ਨੂੰ ਬਦਲਦਾ। ਉਹਨੇ ਕੀ ਕੀਤਾ? ਮੱਤੀ, ਮਰਕੁਸ, ਲੂਕਾ, ਯੂਹੰਨਾ ਦੇ ਜੀਵਨ ਨੂੰ ਬਦਲਿਆ। ਜਿਹੜੇ ਲੋਕ ਵਚਨ ਤੋਂ ਬਾਹਰ ਸੀਗੇ ਉਹਨਾਂ ਦੇ ਜੀਵਨ ਨੂੰ ਬਦਲਿਆ। ਇਹ ਕਰਦਾ ਪਵਿੱਤਰ ਆਤਮਾ ਕੰਮ। ਜਿਹੜਾ ਯਿਫਤਾ ਸੀਗਾ, ਯਿਫਤਾ ਨੇ ਜਿਹੜਾ ਵਚਨ ਆਪਣਾ ਵਾਅਦਾ ਕੀਤਾ ਸੀ ਖੁਦਾ ਨੂੰ, ਮੈਂ ਆਪਣੀ ਬਲੀ ਚੜਾਊਂਗਾ, ਜਿਹੜਾ ਮੇਰੇ ਘਰ ਦੇ ਵਿੱਚੋਂ ਪਹਿਲਾਂ ਬਾਹਰ ਆਊਗਾ, ਉਹ ਆਪਣੇ ਵਾਅਦੇ ਤੋਂ ਮੁਕਰਿਆ ਨਹੀਂ। ਇਹਨੂੰ ਕਹਿੰਦੇ ਨੇ ਪਵਿੱਤਰ ਆਤਮਾ ਦੀ ਅਗਵਾਈ। ਜਿਹੜਾ ਬੰਦਾ ਪਵਿੱਤਰ ਆਤਮਾ ਦੀ ਅਗਵਾਈ ਨਾਲ ਚੱਲਦਾ, ਉਹ ਕਦੇ ਵੀ ਵਚਨ ਤੋਂ ਬਾਹਰ ਨਹੀਂ ਜਾਂਦਾ। ਉਹਨੂੰ ਵਚਨ ਨੂੰ ਮੰਨਣਾ ਹੀ ਪਵੇਗਾ, ਚਾਹੇ ਉਹ ਜਿੱਦਾਂ ਮਰਜ਼ੀ ਔਖਾ ਹੋ ਕੇ ਮੰਨੇ, ਚਾਹੇ ਸੌਖਾ ਹੋ ਕੇ ਮੰਨੇ, ਉਹਨੇ ਵਚਨ ਤੇ ਚੱਲਣਾ ਹੀ ਚੱਲਣਾ। ਲੇਕਿਨ ਅੱਜ ਲੋਕ ਕਿਉਂ ਨਹੀਂ ਚੱਲਦੇ? ਲੋਕੀ ਨਾ ਅੱਜ ਸੌਖਾ ਵਾਲਦੇ ਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਘਰ ਬੈਠੇ ਬਰਕਤ ਮਿਲ ਜੇ। ਘਰ ਬੈਠੇ ਬਰਕਤ ਨਹੀਂ ਮਿਲਦੀ। ਜੇ ਤੁਸੀਂ ਬਿਮਾਰ ਹੁੰਦੇ ਤੁਹਾਨੂੰ ਡਾਕਟਰ ਦੇ ਕੋਲ ਜਾਣਾ ਪੈਂਦਾ, ਜੇ ਆਪਰੇਸ਼ਨ ਕਰਨ ਦੀ ਲੋੜ ਪੈਂਦੀ ਆ ਤੁਹਾਨੂੰ ਆਪਰੇਸ਼ਨ ਵੀ ਕਰਾਉਣਾ ਪੈਂਦਾ ਆ। ਤੇ ਫਿਰ ਖੁਦਾ ਕੀ ਚਾਹੁੰਦਾ ਆ? ਖੁਦਾ ਵੀ ਚਾਹੁੰਦਾ ਜੇ ਤੁਸੀਂ ਬਿਮਾਰ ਹੋ, ਪਰੇਸ਼ਾਨ ਹੋ, ਕਹਿੰਦਾ ਮੇਰੇ ਵਚਨ ਦੇ ਵਿੱਚ ਆਓ। ਚਰਚ ਆਉਣ ਦੇ ਨਾਲ ਕੁਛ ਨਹੀਂ ਹੁੰਦਾ, ਚਰਚ ਆਉਣ ਦੇ ਨਾਲ ਤੁਸੀਂ ਪ੍ਰਚਾਰ ਸੁਣ ਕੇ ਜਾ ਸਕਦੇ ਹੋ, ਲੇਕਿਨ ਤੁਹਾਨੂੰ ਵਚਨ ਦੇ ਵਿੱਚ ਆਉਣਾ ਪਵੇਗਾ। ਜੋ ਵਚਨ ਵਿੱਚ ਸਿਖਾਇਆ ਜਾਂਦਾ ਉਹਦੇ ਅਨੁਸਾਰ ਜੀਵਨ ਬਤੀਤ ਕਰਨਾ ਪਵੇਗਾ। ਤਾਂ ਤੁਸੀਂ ਮਸੀਹ ਹੋ, ਤਾਂ ਤੁਸੀਂ ਕਹਿ ਸਕਦੇ ਹੋ ਵੀ ਮੈਂ ਇੱਕ ਕ੍ਰਿਸਚੀਅਨ ਹਾਂ। ਲੇਕਿਨ ਅੱਜ ਕ੍ਰਿਸਚੀਅਨ ਲੋਕਾਂ ਦੇ ਜੀਵਨ ਦੇਖ ਲਓ, ਮੈਂ ਕਹਿੰਦਾ ਇੰਨੇ ਗੰਦੇ ਜੀਵਨ ਕ੍ਰਿਸਚੀਅਨ ਲੋਕਾਂ ਦੇ ਨੇ ਜਿਹਦੀ ਕੋਈ ਹੱਦ ਨਹੀਂ ਆ। ਸਭ ਤੋਂ ਜ਼ਿਆਦਾ ਘਮੰਡੀ ਤੇ ਗਿਰੇ ਹੋਏ ਅੱਜ ਕ੍ਰਿਸਚੀਅਨ ਕੌਮ ਬਣ ਗਈ ਆ। ਕਿਉਂ ਬਣ ਗਈ ਆ? ਜਿੱਦਾਂ ਉਸ ਸਮੇਂ ਸੀਗਾ ਫੱਕੀ ਫਰੀਸੀ ਇਜ਼ਰਾਇਲ ਦੇ ਲੋਕ ਸੀਗੇ, ਉਹ ਕੀ ਕਰਦਾ? ਉਹਨਾਂ ਨੇ ਪ੍ਰਭੂ ਸਾਹਮਣੇ ਆਇਆ, ਪ੍ਰਭੂ ਨੂੰ ਪਛਾਣ ਲਓ। ਅੱਜ ਕੀ ਪ੍ਰਭੂ ਤੁਹਾਡੇ ਸਾਹਮਣੇ ਨਹੀਂ ਆਇਆ? ਅੱਜ ਵੀ ਖੁਦਾਵੰਦ ਸਾਹਮਣੇ ਆਪਣੇ ਵਚਨ ਨੂੰ ਲੈ ਕੇ ਖੜਾ ਆ, ਆਪਣੇ ਨਬੀ ਦੁਆਰਾ ਉਹਨੇ ਗੱਲ ਕੀਤੀ ਆ, ਉਤਪਤ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਸਾਰੇ ਭੇਦ ਖੋਲ ਦਿੱਤੇ ਗਏ ਆ। ਲੇਕਿਨ ਫਿਰ ਵੀ ਲੋਕੀ ਪਛਾਣਦੇ ਨਹੀਂ ਆ। ਲੋਕੀ ਕਹਿੰਦੇ ਨਹੀਂ, ਜੋ ਸਾਡਾ ਪਾਸਟਰ ਹੋਊਗਾ, ਤੁਹਾਡਾ ਪਾਸਟਰ ਅੰਨਾ ਆ ਤਾਂ ਤੁਸੀਂ ਵੀ ਅੰਨੇ ਬਣ ਜਾਓਗੇ ਨਾਲ ਜਾ ਕੇ। ਉਹ ਤਾਂ ਜਾਊਗਾ ਟੋਏ ਵਿੱਚ, ਤੁਹਾਨੂੰ ਵੀ ਲੈ ਕੇ ਜਾਊਗਾ। ਏਦਾਂ ਨਾ ਕਰੋ, ਹਮੇਸ਼ਾ ਪ੍ਰਕਾਸ਼ ਦੇ ਪਿੱਛੇ ਚੱਲੋ। ਜਦੋਂ ਅਸੀਂ ਕਿਸੇ ਗੱਡੀ ਵਿੱਚ ਜਾਂਦੇ ਹਾਂ, ਗੱਡੀ ਦੇ ਅੱਗੇ ਲਾਈਟਾਂ ਲੱਗੀਆਂ ਹੁੰਦੀਆਂ ਆ, ਕਾਰ ਦੇ ਅੱਗੇ ਕੀ ਲੱਗਿਆ ਹੁੰਦਾ? ਲਾਈਟਾਂ। ਜੇ ਕਾਰ ਦੇ ਅੱਗੇ ਲਾਈਟਾਂ ਨਾ ਹੋਣ, ਹਵਾ ਭਰੀ ਹੋਵੇ ਪੂਰੀ, ਤੁਸੀਂ ਕਹੋਗੇ ਵੀ ਲਾਈਟ ਨਹੀਂ ਹੈ, ਫਿਰ ਤੁਸੀਂ ਜਾ ਨਹੀਂ ਸਕਦੇ। ਇਕੱਲੀ ਹਵਾ ਨਾਲ ਤੁਸੀਂ ਚੱਲ ਨਹੀਂ ਸਕਦੇ, ਲੇਕਿਨ ਪ੍ਰਕਾਸ਼ ਚਾਹੀਦਾ। ਜੇ ਮਸੀਹ ਜੀਵਨ ਵਿੱਚ ਜੀਣਾ ਆ, ਠੀਕ ਆ, ਖੁਦਾਬੰਦ ਚਮਤਕਾਰ ਕਰਦਾ, ਚਿੰਨ ਚਮਤਕਾਰ ਕਰਦਾ, ਸਾਰੇ ਕੰਮ ਕਰਦਾ, ਲੇਕਿਨ ਤੁਹਾਡੇ ਕੋਲ ਰੋਸ਼ਨੀ, ਤੁਹਾਡੇ ਕੋਲ ਪ੍ਰਕਾਸ਼ ਹੋਣਾ ਚਾਹੀਦਾ। ਉਹ ਪ੍ਰਕਾਸ਼ ਕੋਈ ਹੋਰ ਨਹੀਂ, ਸਾਡਾ ਸਤਵਾਂ ਦੂਤ, ਸਾਡਾ ਭਾਈ ਬ੍ਰਹਮ ਸਤਵਾਂ ਦੂਤ ਸੀ ਜਿਹੜਾ ਉਹ ਪ੍ਰਕਾਸ਼ ਨੂੰ ਲੈ ਕੇ ਆਇਆ। ਕਿਹਦੇ ਦੁਆਰਾ? ਪ੍ਰਭੂ ਯੇਸ਼ੂ ਮਸੀਹ ਦੇ ਦੁਆਰਾ ਲੈ ਕੇ ਆਇਆ, ਉਹ ਵਚਨ ਦੇ ਅਨੁਸਾਰ। ਚੌਥਾ ਏਲੀਆ ਸੀਗਾ ਜਿਹਨੇ ਕੀ ਕੀਤਾ? ਸਾਰੇ ਭੇਦਾਂ ਨੂੰ ਖੋਲ ਦਿੱਤਾ। ਅੱਜ ਬਾਈਬਲ ਦਾ ਕੋਈ ਭੇਦ ਨਹੀਂ ਆ ਜਿਹੜਾ ਖੋਲਿਆ ਨਾ ਗਿਆ ਹੋਵੇ, ਲੇਕਿਨ ਜੇ ਕੋਈ ਮਨੁੱਖ ਦੀਵਿਆਂ 'ਚ ਰਹਿਣਾ ਚਾਹੁੰਦਾ ਹੈ, ਉਹਦੀ ਮਰਜ਼ੀ ਆ। ਅੱਜ ਕਾਹਦਾ ਯੁੱਗ ਚੱਲ ਰਿਹਾ? ਰੋਸ਼ਨੀ ਦਾ ਯੁੱਗ ਆ, ਅੱਜ ਟਿਊਬਲਾਈਟ ਦਾ ਯੁੱਗ ਆ। ਕੁਛ ਤੁਹਾਨੂੰ ਪਤਾ ਵੀ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਕੀ ਕਰਦੇ ਸੀਗੇ? ਉਦੋਂ ਸਾਨੂੰ ਲਾਈਟਾਂ ਵੀ ਹੁੰਦੀਆਂ ਸੀ, ਉਹ ਕੀ ਕਰਦੇ? ਦੀਵੇ ਬਾਲਦੇ ਹੁੰਦੇ ਸੀਗੇ ਪੁਰਾਣੇ ਸਮਿਆਂ ਦੇ ਵਿੱਚ, ਲੇਕਿਨ ਅੱਜ ਕੀ ਟਿਊਬਲਾਈਟ ਦਾ ਯੁੱਗ ਆ। ਜੇ ਅੱਜ ਸਾਡੇ ਕੋਲ ਰੋਸ਼ਨੀ ਆਈ ਆ, ਜੇ ਸਾਡੇ ਪ੍ਰਭੂ ਯੇਸ਼ੂ ਮਸੀਹ ਦਾ ਸਾਡੇ ਕੋਲ ਪ੍ਰਕਾਸ਼ ਆਇਆ, ਤਾਂ ਫਿਰ ਅਸੀਂ ਕਿਉਂ ਦੀਵਿਆਂ 'ਚ ਬੈਠੇ ਹੋਏ ਹਾਂ? ਇਹਦਾ ਮਤਲਬ ਕੀ ਹੈ? ਇੱਥੇ ਹੀ ਪਛਾਣ ਹੁੰਦੀ ਆ ਵੀ ਤੁਹਾਡੇ ਅੰਦਰ ਪਵਿੱਤਰ ਆਤਮਾ ਹੈਗਾ ਕਿ ਨਹੀਂ ਹੈਗਾ। ਜਿਹਦੇ ਕੋਲ ਪਵਿੱਤਰ ਆਤਮਾ, ਉਹਦੇ ਵਿੱਚ ਰੋਸ਼ਨੀ ਹੁੰਦੀ ਹੈ, ਉਹਦੇ ਕੋਲ ਪ੍ਰਕਾਸ਼ ਹੁੰਦਾ ਆ, ਹਨੇਰੇ ਨੂੰ ਖਤਮ ਕਰ ਦਿੰਦਾ। ਜੇ ਤੁਸੀਂ ਹਨੇਰੇ ਵਿੱਚ ਬੈਠੇ ਹੋਏ ਹੋ, ਇਹਦਾ ਮਤਲਬ ਤੁਹਾਡੇ ਕੋਈ ਵੀ ਪਵਿੱਤਰ ਆਤਮਾ ਨਹੀਂ ਆ। ਇਹ ਸਭ ਦਾਅਵੇ ਕੀ ਆ? ਝੂਠੇ ਤੇ ਫੋਕੇ ਆ, ਸਾਰੇ ਦਾਅਵੇ ਝੂਠੇ ਤੇ ਫੋਕੇ ਆ। ਖੁਦਾਵੰਦ ਬਸ ਉਹੀ ਕੰਮ ਨੂੰ ਪਸੰਦ ਕਰਦਾ ਜੋ ਉਹਦੇ ਵਚਨ ਦੇ ਅਨੁਸਾਰ ਹੋਵੇ, ਹੋਰ ਕਿਸੇ ਵੀ ਕੰਮ ਨੂੰ ਪ੍ਰਭੂ ਯੇਸ਼ੂ ਮਸੀਹ ਪਸੰਦ ਨਹੀਂ ਕਰਦਾ। ਇਸ ਕਰਕੇ ਸਾਨੂੰ ਚਾਹੀਦਾ ਆ ਆਪਣੇ ਆਪਣੇ ਜੀਵਨ ਨੂੰ ਸਾਨੂੰ ਖੁਦਾ ਨੂੰ ਬਲਿਦਾਨ ਕਰਨਾ ਚਾਹੀਦਾ, ਜੋ ਉਹਦਾ ਵਚਨ ਕਹਿੰਦਾ ਏ ਤੋਂ ਲੈ ਕੇ ਜੈਡ ਤੱਕ, ਇੱਕ ਤੋਂ ਲੈ ਕੇ 100 ਤੱਕ, ਅਸੀਂ ਉਹਦੇ ਵਚਨ 'ਚ ਪਰਫੈਕਟ ਪਾਈ ਜਾਈਏ। ਜਿਹੜਾ ਬੰਦਾ ਪਰਫੈਕਟ ਨਹੀਂ ਪਾਇਆ ਜਾਊਗਾ, ਉਹ ਖੁਦਾ ਦੇ ਰਾਜ 'ਚ ਜਾ ਨਹੀਂ ਸਕਦਾ। ਦੌੜਦੇ ਤਾਂ ਬਹੁਤ ਆ, ਸੰਤ ਪੌਲਸ ਨੇ ਕਿਹਾ ਬਹੁਤ ਲੋਕ ਦੌੜਦੇ ਨੇ। ਦੌੜਨ ਵਾਲਾ ਨਹੀਂ, ਜਿੱਤਣ ਵਾਲੇ ਨੂੰ ਮੁਕਣ ਮਿਲਦਾ ਆ। ਦੌੜਨ ਵਾਲੀ ਕਿਹੜੀ ਗੱਲ ਆ? ਦੌੜੇ ਤਾਂ ਹਜ਼ਾਰਾਂ ਲੋਕਾਂ 'ਚ ਕਹਿ ਰਹੇ ਨੇ ਅਸੀਂ ਮਸੀਹ 'ਚ ਚੱਲ ਰਹੇ ਹਾਂ, ਲੇਕਿਨ ਤੁਹਾਡੇ ਕੰਮਾਂ ਤੋਂ ਦਰਸਾਇਆ ਜਾਂਦਾ ਤੁਸੀਂ ਮਸੀਹ 'ਚ ਚੱਲ ਰਹੇ ਹੋ ਕਿ ਬਲਿਆਮ ਦੀ ਸਿੱਖਿਆ ਵਿੱਚ ਚੱਲ ਰਹੇ ਹੋ। ਜੇ ਤੁਸੀਂ ਮਸੀਹ 'ਚ ਚੱਲ ਰਹੇ ਹੋ ਤਾਂ ਤੁਸੀਂ ਜ਼ਰੂਰ ਜਿੱਤੋਗੇ। ਜੇ ਜਿੱਤੋਗੇ ਤਾਂ ਹੀ ਜੇ ਤੁਸੀਂ ਹੁਕਮਾਂ 'ਤੇ ਚੱਲੋਗੇ। ਜਿਹੜਾ ਬੰਦਾ ਹੁਕਮਾਂ 'ਤੇ ਨਹੀਂ ਚੱਲਦਾ ਜਿੱਤ ਉਹੀ ਸਕਦਾ ਜਿਹਦੀ ਅਗਵਾਈ ਕੌਣ ਕਰੇ? ਪਿੱਲਰ ਔਫ ਫਾਇਰ, ਜਿੱਦਾਂ ਮੂਸਾ ਦੀ ਅਗਵਾਈ ਪਿੱਲਰ ਔਫ ਫਾਇਰ ਨੇ ਕੀਤੀ।
भाई ब्रैनम दी जिहड़ा सत्तवां दूत सी युग दा ओहदी गवाही किहने कीती पिलर ऑफ फायर ते साडी गवाही कौन करूगा फिर साडी गवाही भी पिलर ऑफ फायर करूगा जे पिलर ऑफ फायर साडी गवाही नहीं कर रहा इहदा मतलब तुसी की चल रहे हो शरीर च चल रहे हो ते शरीर च चलन वाला बंदा शैतान हुंदा ते शैतान दे नाल खुदा भी रहिंदा इस करके पतरस नूं कहा सीगा कहिंदा हे शैतान मेरे तों पिछे हट लेकिन जदों उसी शैतान जिहनूं कहा सी जदों ओहदे अंदर ही पवित्र आत्मा आया ते ओहदे उपर ही प्रभु दी कलीसिया बणी अज सानूं देखण दी लोड़ आ वी असीं किहड़ी कलीसिया विच खड़े आ असीं शैतान दी कलीसिया विच खड़े आ या प्रभु दी कलीसिया विच खड़े कलीसिया भी दो तरह दी एक शैतान दी कलीसिया आ एक प्रभु दी कलीसिया आ हुण इह साडी चोण आ असीं किहड़ी विच कलीसिया विच जाणा शैतान दी कलीसिया किहड़ी आ संसार दे कम्मां नूं करना चर्च भी जाना संसार दे कम्मां नूं भी करना अपनी मर्जी करनी प्रभु कहिंदा ते उहने जदों कलवरी क्रूस ते चढ़ाण लगे कहिंदा प्रभु जी मेरी नहीं तेरी मर्जी पूरी होवे अज असीं की कहिंदे आ प्रभु जी मेरी मर्जी पूरी होनी चाहिए तेरी तेनूं तेरे नाल मैनूं कोई मतलब नहीं है मैं तां तेनूं इस्तेमाल करना छड्ड देना है प्रभु यीशु मसीह नूं कोई ठट्टिया च नहीं बना सकदा इह कोई बाबा नहीं आ जिन्हें तुसी ठट्टिया चढ़ाओ इह कौण आ अनंत काल दा पिता ते शांति दा राजकुमार जिन्हें पूरे संसार दी रचना कीती एक भी पत्ता हिल नहीं सकदा उहदी मर्जी तो बिना उस परमेश्वर नूं असीं मानदे आ उस परमेश्वर दा असीं दावा करदे आ ते साडे जीवन दे विच भी उहदा प्रगटावा होना चाहिए जिहदे जीवन दे विच यीशु मसीह दा प्रगटावा नहीं आ उह अपने पिता शैतान तों आ मैं साफ नूं बाइबल दे अकॉर्डिंग कह रहा आ अपने वल्लों नहीं कह रहा जिहदे विच पवित्र आत्मा आ उह किहदे वल्लों आ प्रभु वल्लों आ वह पिलर ऑफ फायर का बेटा आया वह पिलर ऑफ फायर के द्वारा जमया आया क्योंकि वचन कहता मांस के लहू द्वारा नहीं पैदा हुए तुम कहदे द्वारा पैदा हुए हो तुम पवित्र आत्मा के द्वारा पैदा हुए हो असं संसार के नहीं हाँ असं कि असं परमेश्वर के हाँ तो साढ़े काम संसारिक नहीं होने चाहिए साढ़े काम परमेश्वर के पवित्र आत्मा के द्वारा होने चाहिए है क्योंकि बाइबल सानूं यही बयान करती है प्रभु यीशु मसीह सारे बरकत दे आओ छोटी प्रार्थना करते हैं हालेलुया धन्यवाद करना प्यारे प्रभु यीशु मसीह तेरे नाम की महिमा करना मेरे पिता खुदावन सचमुच प्रभु जी तेरा वचन कहता जिते दो या तीन मेरे नाम इकट्ठे हुए प्रभु जी उस स्थान हाजिर हाँ तो खुदावन प्रभु यीशु मसीह जो जो भी धरती से आया प्रभु जी तू खुदावन सारे प्रभु जी अपने वचन से चलना सिखाया कोई भी मनुख प्रभु यीशु मसीह तेरे वचन तो बाहर नहीं गया जिन्होंने पवित्र आत्मा पाया से प्रभु जी लेकिन सत्तर प्रभु जी पिछे मुड़ गए तो खुदावन प्रभु यीशु मसीह जो तू उन्होंने कहा मेरा लाभ मांस से लो खाओ लेकिन प्रभु जी तेरे ठोकर खा गए सच है खुदावन अज भी कई लोग ने जो तेरे पिछे तो चलते हैं प्रभु यीशु मसीह लेकिन तेरे ठोकर खा जाते हैं क्योंकि खुदावन वो तेन समझते नहीं है मेरे पिता वो नहीं जानते कि तू कौन है खुदावन लेकिन जेड़ा तेन जान जाता है प्रभु यीशु मसीह वह कदे भी कला नहीं रहा प्रभु जी कदे भी हारिया होया नहीं रहा प्रभु जी जित तू बन जाता है प्रभु जी उसकी चट्टान तू बन जाता है प्रभु यीशु मसीह खुदावन प्रभु जी वो कदे भी निरादर का कारण नहीं पाता तू ओदा आदर बन जाता है प्रभु जी तो तू है प्रभु यीशु मसीह ओदे कोल आदर भी है जलाल भी है महिमा भी है तू क्या राह सच्चाई है ते जीवन मैं हाँ मेरे वसीले तो बिना कोई भी पिता दे राज विच नहीं जा सकता सच है खुदावन तेरे वसीले तो बिना कोई भी तेरे को नहीं आ सकता प्रभु यीशु मसीह क्योंकि खुदावन उन्होंने पता ही नहीं लगता खुदावन ये लोग है कौन प्रभु यीशु मसीह तू है कौन खुदावन वो लोग अपनी पछाण नहीं रखते प्रभु यीशु मसीह ते तैनूं कित्थों पछाणनगे लेकिन खुदावन एक छोटा झुंड हैगा है यीशु मसीह जिहड़ा खुदावन प्रभु यीशु मसीह तेरे पिलर ऑफ फायर के द्वारा पैदा होया प्रभु जी जिन्हां ने तेरी पछाण कीती ते खुदावन तेरे वचन विच चल रहे हैं सारा आदर जलाल महिमा तेरे प्यारे पवित्र नाम दिंदा जिन्हें लोग आए हैं प्रभु यीशु सारे आशीष और बरकत देनी है प्रभु यीशु मसीह असीं खुदावन इस स्थान दे विच तेरे वचन की आज्ञाकारी करने लई खुदावन प्रभु जी तेरे हुक्मां नूं पूरा करने लई प्रभु जी तेरी महिमा करने लई इकट्ठे होए सी खुदावन प्रभु जी जो सब अपने घरां विच जाण प्रभु यीशु मसीह नाल जाण विच अगुवाई करनी है प्रभु यीशु मसीह ते महान पिता अपने वचनां च चलन वाला बनाना है सारा आदर जलाल महिमा तेरे प्यारे मिठे जलाल नाम देना आमीन।